ਮਾਈਂਡ ਐਂਡ ਬੋਡੀ ਪ੍ਰੋਗਰਾਮ ਦੇਖ ਰਹੇ ਲੱਖਾਂ ਹੀ ਸਰੋਤਿਆਂ ਨੂੰ, ਲੱਖਾਂ ਹੀ ਦਰਸ਼ਕਾਂ ਨੂੰ ਡਾਕਟਰ ਨਰਿੰਦਰ ਰਵੀ ਦਾ ਪਿਆਰ ਭਰਿਆ ਨਮਸਕਾਰ, ਸਲਾਮ ਅਲੈਕਮ, ਸਤਿ ਸ੍ਰੀ ਅਕਾਲ ਐਂਡ ਵੈਰੀ ਗੁੱਡ ਈਵਨਿੰਗ। ਮਾਈਂਡ ਐਂਡ ਬੋਡੀ ਜਿਹੜਾ ਪ੍ਰੋਗਰਾਮ ਹੈ ਇਹਨੂੰ ਆਪਾਂ ਹਮੇਸ਼ਾ ਹੀ ਦੋ ਹਿੱਸਿਆਂ ਵਿੱਚ ਵੰਡਦੇ ਹਾਂ। ਪਹਿਲੇ ਹਿੱਸੇ ਦੇ ਵਿੱਚ ਡਾਕਟਰ ਅੰਕੁਸ਼ ਗੋਇਲ ਜਿਹੜੇ ਕਿ BNC ਮੈਡੀਕਲ ਸੈਂਟਰ ਦੇ BNC ਅਰਜੈਂਟ ਕੇਅਰ ਦੇ ਹੈੱਡ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸੇ ਨਾ ਕਿਸੇ ਇੱਕ ਟੌਪਿਕ ਨੂੰ ਲੈ ਕੇ। ਡਾਕਟਰ ਅੰਕੁਸ਼ ਗੋਇਲ ਕੈਨੇਡੀਅਨ ਅਤੇ ਅਮਰੀਕਨ ਲਾਇਸੈਂਸਡ ਹੋਲਡਰ ਨੇ, ਫੈਮਿਲੀ ਫਿਜ਼ੀਸ਼ੀਅਨ ਨੇ। BNC ਮੈਡੀਕਲ ਸੈਂਟਰ ਦੇ ਵਿੱਚ 5 ਹੋਰ ਵੀ ਡਾਕਟਰ ਨੇ, ਡਾਕਟਰ ਕਿਮੀ ਗੋਇਲ, ਡਾਕਟਰ ਸ਼ਿਵਾ ਕੁਮਾਰ, ਡਾਕਟਰ ਆਲ ਸ਼ਾਵੀ ਤੇ ਨਵੇਂ ਡਾਕਟਰ ਹੁਣ ਡਾਕਟਰ ਸੋਨਾਲੀ ਗੋਇਲ ਆਏ ਨੇ। ਸੋ 3 ਸਾਡੇ ਕੋਲੇ ਲੇਡੀ ਡਾਕਟਰਸ ਨੇ, ਡਾਕਟਰ ਸ਼ਿਵਾ ਕੁਮਾਰ, ਡਾਕਟਰ ਕਿਮੀ ਐਂਡ ਡਾਕਟਰ ਸੋਨਾਲੀ, ਤੇ 2 ਮੇਲ ਡਾਕਟਰ ਨੇ, ਡਾਕਟਰ ਆਲ ਸ਼ਾਵੀ ਐਂਡ ਡਾਕਟਰ ਅੰਕੁਸ਼। ਸੋ ਇਹਦਾ ਮਤਲਬ ਮੈਂ ਹਮੇਸ਼ਾ ਹੀ ਕਹਿਣਾ ਵੀ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਐਡਵਰਟਾਈਜ਼ਮੈਂਟ ਕਰਦੇ ਹਾਂ ਕਿ ਉੱਥੇ ਜਾ ਕੇ ਤੁਸੀਂ ਪੇਸ਼ੈਂਟ ਬਣਾਓ, ਕਿਉਂਕਿ ਉਹ ਤਾਂ ਦੇ ਆਰ ਆਲਰੇਡੀ ਓਵਰਫਲੋਡ ਹੈ ਨਾ। ਪਰ ਕਿਉਂਕਿ ਉਹਨਾਂ ਨੂੰ ਸੇਵਾ ਦੇ ਭਾਵਨਾ ਇੱਥੇ ਲੈ ਕੇ ਆਉਂਦੀ ਆ, ਕਿਸੇ ਨਾ ਕਿਸੇ ਟੌਪਿਕ ਦੇ ਉੱਤੇ ਡਿਟੇਲ ਦੇ ਵਿੱਚ ਉਹ ਡਿਸਕਸ ਕਰਦੇ ਨੇ। ਸੋ ਅੱਜ ਕੋਈ ਕਿਹੜਾ ਟੌਪਿਕ ਹੈ ਉਹਨਾਂ ਨਾਲ ਗੱਲ ਕਰਾਂਗੇ। ਤੇ ਨਾਲ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਇਸ ਤੋਂ ਬਾਅਦ ਮੈਂ 6 ਜਾਂ 7 ਵੀਕ ਰਾਦਰ ਮਾਰਚ 12 ਨੂੰ ਆਪਾਂ ਪ੍ਰੋਗਰਾਮ ਕਰਾਂਗੇ। ਉਹਨਾਂ ਚਿਰ ਤੱਕ ਕਿਉਂਕਿ ਮੈਂ ਆਪਣੀ ਵਕੇਸ਼ਨ ਤੇ ਜਾ ਰਹੇ ਹਾਂ ਡਿਫਰੈਂਟ ਥਾਵਾਂ ਤੋਂ। ਕੱਲ ਚਲੇ ਜਾਣਾ ਦੁਬਈ, ਇਸੇ ਤਰ੍ਹਾਂ ਹੀ ਹੋਰ ਇੰਡੀਆ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋਵਾਂਗੇ। ਸੋ ਕੋਸ਼ਿਸ਼ ਕਰਾਂਗੇ ਵੀ ਜਿੱਥੇ ਵੀ ਹੋਈਏ, ਜੇ ਸੰਡੇ ਨੂੰ, ਕਿਉਂਕਿ ਜਦੋਂ ਇੱਥੇ ਸੰਡੇ ਦੇ 4 ਵੱਜਣਗੇ, ਜੇ ਇੰਡੀਆ 'ਚ ਹੋਈਏ ਤਾਂ ਉੱਥੇ ਸਵੇਰ ਦੇ 2 ਜਾਂ 2:30 ਵੱਜਣਗੇ। 10-20 ਮਿੰਟ ਲਈ ਜੇ ਜਾਗ ਆ ਗਈ ਤੇ ਲਾਈਨ ਮਿਲ ਗਈ ਤਾਂ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਿਆ ਕਰਾਂਗੇ। ਨਹੀਂ ਮੇਰੀ ਐਬਸੈਂਸ ਦੇ ਵਿੱਚ ਇਹ ਅਰਫਾ ਜੀ ਆਪਣਾ ਪ੍ਰੋਗਰਾਮ ਦੇਣਗੇ 4 ਤੋਂ ਲੈ ਕੇ 5 ਵਜੇ ਤੱਕ। ਸੋ ਹੋਰ ਜ਼ਿਆਦਾ ਡਿਟੇਲ 'ਚ ਗੱਲਬਾਤ ਕਰਨ ਦੀ ਥਾਂ ਤੇ ਕਿਉਂਕਿ ਡਾਕਟਰ ਅੰਕੁਸ਼ ਮੇਰੇ ਨਾਲ ਲਾਈਨ ਤੇ ਆ ਗਏ ਨੇ, ਸੋ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਡਾਕਟਰ ਅੰਕੁਸ਼, ਵੈਲਕਮ ਟੂ ਦ ਸ਼ੋ। ਹੈਲੋ, ਥੈਂਕ ਯੂ ਫॉर ਹੈਵਿੰਗ ਮੀ। ਓਕੇ ਡਾਕਟਰ ਸਾਹਿਬ, ਅੱਜ ਕਿਉਂਕਿ ਅੱਜ ਮੇਰਾ ਇਹ ਮਤਲਬ ਲਾਸਟ ਸ਼ੋਅ ਹੈ ਤੇ ਕਿਉਂਕਿ 6-7 ਵੀਕ ਮੈਂ ਬਾਹਰ ਰਹਿਣਾ, ਹੁਣ ਮਾਰਚ 12 ਨੂੰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਸ ਤੋਂ ਬਾਅਦ ਅੱਜ ਤੁਸੀਂ ਦੱਸੋ ਆਪਾਂ ਕਿਹੜੇ ਟੌਪਿਕ ਦੇ ਉੱਤੇ ਗੱਲਬਾਤ ਕਰੀਏ? ਵੈਸੇ ਤਾਂ ਆਪਾਂ ਕੋਈ ਵੀ ਟੌਪਿਕ ਤੇ ਕਰ ਸਕਦੇ, ਬਟ ਆਈ ਥਿੰਕ ਇੱਕ ਟੌਪਿਕ ਜਿਹੜਾ ਮੇਰੇ ਹਿਸਾਬ ਦੇ ਨਾਲ ਸਭ ਤੋਂ one of the most important topics ਹੈਗਾ, it's obesity. obesity ਪੰਜਾਬੀ ਚ ਲੋਕ ਲਾਈਕ ਆਪਾਂ ਕਹਿ ਹਾਂਜੀ, ਇਹ ਮੋਟਾਪਾਪਨ ਦੀ ਜਿਹੜੀ ਗੱਲ ਕਰਦੇ ਹੋ ਡਾਕਟਰ ਸਾਹਿਬ, ਇਹ ਬੜਾ ਵਧੀਆ ਟੌਪਿਕ ਹੈ ਮੇਰੇ ਖਿਆਲ 'ਚ। ਇੱਥੇ ਕੈਨੇਡਾ ਦੇ ਵਿੱਚ ਵੀ, ਇੰਡੀਆ ਦੇ ਵਿੱਚ ਵੀ ਜਿਹੜੇ ਲੋਕ ਨੇ ਨਾ, ਲੇਡੀਜ਼ ਵੀ ਲੋਕ, ਜਦੋਂ ਮੈਂ ਕਹਿੰਦਾ ਵਿੱਚ ਹੀ ਲੇਡੀਜ਼ ਨੇ, ਵਿੱਚ ਹੀ ਉਹ ਮੇਲ ਨੇ ਤੇ ਬੱਚੇ ਨੇ, ਉਹਨਾਂ ਦੇ ਢਿੱਡ ਗਵਾਰੇ ਵਾਂਗੂ ਵਧੇ ਹੋਏ ਨੇ, ਜਿਹੜੇ ਬਲੂਨਸ ਹੁੰਦੇ ਨੇ ਉਸ ਤਰ੍ਹਾਂ ਵਧੇ ਹੋਏ ਨੇ ਤੇ ਤੁਰਿਆ ਨਹੀਂ ਜਾਂਦਾ, ਲੰਗ ਮਾਰਦੇ ਨੇ, ਫਿਰ ਉਹਦੇ ਨਾਲ ਸ਼ੂਗਰ ਹੋ ਜਾਂਦੀ ਹੈ, ਕਈ ਵਾਰੀ ਹਾਰਟ ਅਟੈਕ ਵੀ ਹੋ ਜਾਂਦਾ, ਸਟ੍ਰੋਕ ਵੀ ਹੋ ਜਾਂਦਾ। ਇਹ ਮੋਟਾਪਾ ਕਿਉਂ ਹੁੰਦਾ? ਵੈਸੇ ਤਾਂ ਮੈਂ ਦੱਸ ਦਿੰਦਾ, ਮੈਨੂੰ ਵੀ ਖੁਦ ਪਤਾ ਹੈ ਪ੍ਰੈਕਟੀਕਲ, ਕਿ ਜਦੋਂ ਅਸੀਂ ਚਿਪਸ ਖਾਂਦੇ ਹਾਂ ਨਾਲ ਮੈਂ ਤਾਂ ਉਹ ਹੈਨਰੀ ਦਾ ਪੂਰਾ ਪੈਕਟ ਖਾ ਜਾਂਦਾ ਸੀ ਤੇ ਪੂਰੇ ਚਿਪਸ ਖਾਂਦੇ ਸੀ ਤੇ ਰਾਤ ਨੂੰ ਆਉਣ ਲੱਗੇ ਪਾਈਨਐਪਲ ਜਿਹੜਾ ਸੀ ਉਹ ਸ਼ੇਕ ਪੀਣਾ, ਪਏ ਰਹਿਣਾ, ਕੋਈ ਐਕਸਰਸਾਈਜ਼ ਨਹੀਂ ਕਰਨੀ। ਫਿਰ ਉਹ ਜਿਹੜਾ ਫੁੱਟਬਾਲ ਦੀ ਤਰ੍ਹਾਂ ਜਿਹੜਾ ਪੇਟ ਹੈ ਉਹ ਐਂ ਲੱਗਦਾ ਜਿਵੇਂ ਆਦਮੀ ਪ੍ਰੈਗਨੈਂਟ ਹੁੰਦਾ। ਹੁਣ ਤਾਂ ਲੇਡੀਜ਼ ਹੁੰਦੀਆਂ ਨੇ ਪਰ ਆਦਮੀ ਪ੍ਰੈਗਨੈਂਟ ਹੋ ਜਾਂਦੇ ਨੇ। ਸੋ ਮੋਟਾਪਾ ਇੱਕ ਬਿਮਾਰੀ ਹੈ। ਸੋ ਇਹਦੇ ਬਾਰੇ ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਤੁਸੀਂ ਦੱਸੋ ਕਿ ਇਹਦੇ ਬਾਰੇ ਤੁਸੀਂ ਕੀ ਸਾਡੇ ਲੋਕਾਂ ਨੂੰ, ਸਾਡੇ ਸਰੋਤਿਆਂ ਨੂੰ ਜਾਣਕਾਰੀ ਦੇਣੀ ਚਾਹੋਗੇ? ਓਕੇ, ਹਾਂਜੀ, ਥੈਂਕ ਯੂ ਸੋ ਮਚ। ਸੋ ਜਿੱਦਾਂ from purely a health standpoint ਦੇ ਵਿੱਚ obesity is one of the leading medical illnesses. ਹੁਣ ਇੰਗਲਿਸ਼ ਦੇ ਵਿੱਚ ਉਹਨਾਂ ਨੇ obesity ਕਿਹਾ ਹੋਇਆ, ਪੰਜਾਬੀ ਚ ਆਪਾਂ ਮੋਟਾਪਾ ਕਹਿ ਸਕਦੇ ਆ, or fatness. It's not nice to say fat, but ਹੈ ਉਹੀ ਚੀਜ਼ ਆ। ਪਹਿਲੀ ਗੱਲ ਤਾਂ ਇਹਦਾ definition ਕੀ ਆ? So we define being overweight or obese based on something called BMI. BMI के लोगों ने सुने होंगे, it stands for body mass index. क्यों? Because you can have a 7-foot individual, maybe basketball player, जो कबड्डी player, जिदा पार हैगा 250, but आप क्या मांगे 250 तो बहुत मोटा होगा, but वो लगता बिल्कुल पतला because वो इतना लंबा. So you cannot diagnose overweight or obesity based on weight alone because it's dependent on height. So that's why they came up with body mass index. Now, of course, there's a calculation for it, but with Google and phones and everything, you don't need to spend time learning the calculation. To see jaake Google ch pa sakde ha BMI calculator or what is my BMI, and ਉਹਦੇ ਚ ਜਦੋਂ ਤੁਸੀਂ ਆਪਣਾ height ਪਾਉਂਗੇ, weight ਪਾਉਂਗੇ, ਉਹਨਾਂ ਨੇ ਤੁਹਾਨੂੰ number ਦੇਣਾ. That number is going to be anywhere from generally 15 to 40 plus. ਆਪਾਂ ਚਾਹੁੰਦੇ ਹਾਂ ਵੀ ਤੁਹਾਡਾ BMI ਹੋਣਾ ਚਾਹੀਦਾ between 18 to 25.
ਜੇ ਤੁਹਾਡਾ less than 18 ਹੈ generally speaking, then you're underweight. ਜੇ ਤੁਹਾਡਾ 25 ਤੋਂ ਉੱਤੇ ਹੈ, you're overweight. ਜੇ ਤੁਹਾਡਾ 30 ਤੋਂ ਉੱਤੇ ਹੈ, so 20 ਮਤਲਬ like if you're this 25 to 30 overweight ਹੈ, but ਜੇ ਤੁਹਾਡਾ 30 ਤੋਂ ਉੱਤੇ ਹੈ, then you are obese. Now you don't need to memorize obese ਕਿਹੜਾ number ਉਹ ਕੀ ਹੈ, because ਉਹਦੇ calculator ਤੇ ਲਿਖਿਆ ਹੋਊਗਾ ਨਾ. ਹਾਂਜੀ. So ਮੈਂ ਆਪਣਾ number ਪਾਉਂਗਾ, ਜੇ ਮੇਰਾ 35 ਆਇਆ, it will tell me I'm obese. If I am anything overweight, then I have a problem. ਕਿਉਂ? Because as I get overweight, ਜੇ ਮੇਰਾ ਹੁਣ ਭਾਰ ਵਧੀ ਗਿਆ, because ਮੇਰੀ ਲੰਬਾਈ ਤਾਂ ਵਧਣੀ ਨਹੀਂ. Once I'm an adult, I can get taller. In fact, maybe I'll get shorter, so my BMI will go higher, but definitely ਮੈਂ taller ਤਾਂ ਹੋਣਾ ਨਹੀਂ, ਪਰ ਮੇਰਾ weight ਜ਼ਰੂਰ ਵੱਧ ਸਕਦਾ ਜੇ ਮੈਂ ਕੁਛ ਨਹੀਂ ਕਰੂੰਗਾ. And ਉੱਥੇ, as I get into overweight and obese, that's where you start to see more health issues, of course, so, including cancer, which is life-threatening, but also including the common ones with diabetes, sugar, blood pressure, cholesterol, heart attack, stroke, kidney damage, liver damage, so many ਜਿਹੜੇ health problems ਤੇ ਤੁਹਾਨੂੰ ਸ਼ਾਇਦ ਪਤਾ ਹੀ ਆ ਵੀ ਜਦੋਂ ਇੱਕ ਵਾਰੀ ਤੁਹਾਨੂੰ ਸ਼ੂਗਰ ਸ਼ੁਰੂ ਹੋ ਗਈ, ਦਵਾਈ ਸ਼ੁਰੂ ਹੋ ਗਈ, ਯੂਜਲੀ ਉਹ ਨਹੀਂ ਛੱਡ ਸਕਦੇ. ਉਹ ਫਿਰ ਤੁਹਾਨੂੰ ਇੱਕ ਤਾਂ every month ਪੈਸੇ ਲਾਣੇ ਪੈਂਦੇ ਆ, every 3 months blood test ਕਰਾਉਣਾ ਪੈਂਦਾ, every month to 2 to 3 months ਡਾਕਟਰ ਕੋਲ ਜਾਣਾ ਪੈਂਦਾ, which spends time. ਤੁਸੀਂ ਜੇ ਪਹਿਲਾਂ ਹੀ ਪਰਹੇਜ਼ ਕਰੋਗੇ ਤੁਹਾਨੂੰ ਬਚਾ ਰਹੂਗਾ. So as we go through the show, I have, of course, now I've given you the definition. So if you're listening, the first step is upon calculate karna mera B for boy, M for Mary, I for India, BMI, mera body mass index kinna hega. ਫਿਰ ਆਪਾਂ ਗੱਲ ਕਰਾਂਗੇ ਵੀ ਹੁਣ ਇਹਨੂੰ ਕਿਉਂ ਘਟਾਣਾ. ਗੱਲ ਤਾਂ ਤੁਹਾਨੂੰ already ਪਤਾ ਕਿਉਂ ਮਾੜਾ. ਇੱਕ ਤਾਂ you don't look as good, ਕੱਪੜੇ ਵੀ ਨਹੀਂ ਫਿੱਟ ਆਉਂਦੇ. Physically looking wise, you won't look as good, but forget that thing. We shouldn't care only about our looks. Even from a health standpoint, it's bad for you. And if you're like, you know what, मैं ਤਾਂ ਸਿਰਫ ਪਾਠ ਕਰਦਾ, ਮੈਨੂੰ physical appearance ਬਾਰੇ ਨਹੀਂ ਕੋਈ ਗੱਲ, ਜੋ ਹੋਣਾ ਹੀ ਆ. Even if you're talking spiritual, ਤੁਸੀਂ ਕੋਈ ਵੀ spiritual book ਪੜੋ, ਉਹ ਉੱਥੇ ਕਹਿੰਦੇ ਆ ਵੀ you shouldn't have too much desire, including food. You should eat simple food. You should keep your body healthy enough that you can sit for 2 hours, 3 hours in meditation with an upright spine. So even if you're just a spiritual person, ਤੁਸੀਂ ਕੁਛ ਨਹੀਂ care ਕਰਦੇ, still you should not be obese. So it's the most important topic. ਹਾਂਜੀ. ਸੋ ਡਾਕਟਰ ਸਾਹਿਬ ਦੇ ਵਿੱਚ ਦੇਖੋ ਨਾ, ਹੁਣ ਅੱਗੇ ਤਾਂ ਸਾਡੇ ਟਾਈਮ ਦੇ ਵਿੱਚ ਅੱਜ ਤੋਂ ਜੇ 50 ਸਾਲ ਪਹਿਲਾਂ ਜਾਈਏ ਤਾਂ ਬਹੁਤ ਘੱਟ ਜਿਹੜਾ ਸੀਗਾ, ਜਦੋਂ ਆਪਾਂ ਕੋਈ ਟੀ-ਸ਼ਰਟ ਪਾਉਣੇ ਜਾਂ ਸ਼ਰਟ ਪਾਉਣੇ ਜਾਂ ਪੈਂਟ ਦੇ ਵਿੱਚ ਆਪਾਂ ਕਮੀਜ਼ ਪਾ ਕੇ ਜਾਂਦੇ ਆ, ਉਹ ਬੜਾ ਬੈਲੈਂਸ ਜਿਹਾ ਸਰੀਰ ਹੁੰਦਾ ਸੀ, ਢਿੱਡ. ਪਰ ਅੱਜ ਕੱਲ੍ਹ ਤਾਂ ਜਿਹੜੀ ਮਰਜ਼ੀ ਪਾ ਲਓ, ਦੇ ਵਿੱਚ ਪੇਟ ਬੜੇ ਵਧੇ ਹੋਏ ਨੇ, ਕਈ ਵਾਰ ਫਿਰ ਲੰਗ ਵੀ ਮਾਰਦੇ ਨੇ. ਪੇਟ ਮਤਲਬ ਭਾਰ ਵੱਧਦਾ ਕਿਉਂ ਹੈ? ਇਹ ਤਾਂ ਠੀਕ ਹੈ, ਫੂਡ ਜ਼ਿਆਦਾ ਖਾਂਦੇ ਆ, ਕੋਈ ਹੋਰ ਵੀ ਕਾਰਨ ਹੈ ਫੂਡ ਤੋਂ ਇਲਾਵਾ? ਫਿਰ ਕਿਹੋ ਜਿਹਾ ਫੂਡ ਖਾਂਦੇ ਆ, ਕਿਹੋ ਜਿਹਾ ਸਾਨੂੰ ਖਾਣਾ ਚਾਹੀਦਾ ਜਿਹਦੇ ਨਾਲ ਭਾਰ ਨਾ ਵਧੇ ਸਾਡਾ? ਹਾਂ, ਤੁਸੀਂ ਬਹੁਤ ਵਧੀਆ ਕੁਐਸਚਨ ਪੁੱਛੋਗੇ. ਜਿਹੜੇ ਲੋਕੀ ਸੁਣਦੇ ਉਹ ਕਹੋਗੇ ਇਹਨਾਂ ਨੇ ਜ਼ਰੂਰ ਕੋਈ ਪਲੈਨਿੰਗ ਬਣਾਈ ਹੋਊਗੀ ਵੀ ਇਹਨਾਂ ਨੇ ਇਹ ਸਵਾਲ ਪੁੱਛਿਆ. ਪਲੈਨਿੰਗ ਤਾਂ ਆਪਾਂ ਕੋਈ ਨਹੀਂ ਬਣਾਈ, ਪਰ ਨੈਚੁਰਲੀ ਤੁਸੀਂ ਸੈਕਿੰਡ ਸਟੈਪ ਪੁੱਛਿਆ. ਹੁਣ ਫਰਸਟ ਸਟੈਪ ਹੋ ਗਿਆ ਡਾਇਗਨੋਸਿਸ ਕੀ ਆ, ਕੈਲਕੂਲੇਟ ਯੋਰ BMI. ਉਹ ਵੈਬਸਾਈਟ ਦੇ ਉੱਤੇ ਉਹਨਾਂ ਨੇ ਦੱਸਣਾ if you're overweight. ਹੁਣ ਕਿਉਂ ਇੰਪੋਰਟੈਂਟ ਆ ਉਹ ਵੀ ਆਪਾਂ ਨੂੰ ਪਤਾ, health reasons, physical reasons, spiritual reasons. No, there's no endless amount of reasons why you should not be overweight. Overweight ਕਿਉਂ ਮਾੜਾ? ਹੁਣ ਹੁੰਦਾ ਕੀ ਆ? It comes down to math. That's it. Math is 1 + 1 = 2. Same with overweight and obesity. ਹੁਣ next step ਇਹ ਆ ਵੀ look, ਜਿਹੜਾ fat ਹੁੰਦਾ ਕੀ ਆ? Fat is a store of energy. If we eat in excess amount, ਆਪਣੇ body ਨੇ ਉਹੀ ਚੀਜ਼ਾਂ ਜਿਹੜੀਆਂ ਆਪਾਂ ਨੂੰ ਚਾਹੀਦੀਆਂ fuel ਲਈ, ਤੁਹਾਨੂੰ ਪਤਾ ਹੀ ਹੈ ਆਪਣਾ brain ਕੰਮ ਕਰਦਾ, heart ਧੜਕਣ ਵੱਜਦੀ ਆ, ਆਪਣੇ lungs breathing ਕਰਦੇ ਆ, liver, kidneys, skin, everything is using energy. Energy ਤੋਂ ਬਿਨਾ ਆਪਾਂ body ਚੱਲ ਨਹੀਂ ਸਕਦੀ, so we need energy. Now in the olden times, ਉਹਨਾਂ ਨੂੰ ਐਨਰਜੀ ਜ਼ਿਆਦਾ ਚਾਹੀਦੀ ਸੀ, because ਉਹਨਾਂ ਨੂੰ ਸਾਰੇ ਕਿਤੇ ਤੁਰਨਾ ਵੀ ਪੈਂਦਾ ਸੀ, ਸਾਰੇ ਕੰਮ ਹੱਥ ਨਾਲ ਕਰਨੇ ਪੈਂਦੇ ਸੀ. They even in older times ਉਹਨਾਂ ਨੂੰ ਭੱਜਣਾ ਪੈਂਦਾ ਸੀ, ਜਿਹੜੇ animals ਸੀ, wild animals, so they needed food for those reasons. Now over time we're lucky, ਲੋਕਾਂ ਨੇ ਇਹਨੇ inventions ਬਣਾਇਆ, so much so that we don't even have to move from our seat. ਕਈ ਲੋਕੀ ਤਾਂ ਹੁਣ ਕੰਮ ਵੀ ਨਹੀਂ ਜਾਂਦੇ, ਉਹ ਤਾਂ ਘਰੇ ਬੈਠ ਕੇ ਹੀ ਕੰਮ ਕਰਦੇ ਆ. ਹੁਣ ਅਸੀਂ ਰੇਡੀਓ ਵੀ ਘਰੋਂ ਹੀ ਸੁਣਦੇ ਆ. So many things. With that, our energy expenditure, जिना energy use कर रहे हैं, वो कट गया. But our energy intake, जिना पर energy खा रहे हैं, energy we only get from food. Water has minimal energy. When we say energy, we're talking about calories. जिना calories है, another word for calories is energy. So जिना पर energy intake कर रहे हैं, oh, it's in excess. Remember, I said 1 + 1 = 2. In weight loss, energy used
minus energy taken in, like calories in minus calories used equals weight gain, generally speaking. So if I'm eating more calories than what my body is using, I will gain weight. So then the next step comes be munu, okay, chahiye kinne munu calories. Again, thank God to the internet, we don't need to add complex calculations and get a calculator and divide things. All we need to do is Google my maintenance energy requirement. Hun main aapke computer te baitha, main to kuch aur kaam kar raha si, but I'm going to go on Google, I'm going to search my maintenance calories. That's it. Google ne ta ape das main to sirf my paya si, ohne ape kadata. Then I search, go to any website. Hun ode basically when I put in a few basic information, my age, gender, height, weight, ਉਹਨੇ ਮੈਨੂੰ ਦੱਸਣਾ ਵੀ ਮੈਨੂੰ ਔਨ ਐਵਰੇਜ ਕਿੰਨੇ ਕੈਲੋਰੀਜ਼ ਚਾਹੀਦੇ ਆ। ਹੁਣ ਕਈ ਲੋਕੀ ਸੁਣਦੇ ਕਹਿੰਦੇ ਮੈਂ ਛੱਡੋ ਕੀ ਲੋੜ ਹੈ, ਮੈਂ ਤਾਂ ਠੀਕ ਆ, ਬਟ ਇਟਸ ਸੋ ਸਿੰਪਲ ਮੈਨ, ਤੁਹਾਨੂੰ ਲੱਗੂਗੇ ਅੱਧਾ ਮਿੰਟ ਤੋਂ ਘੱਟ, ਰਾਈਟ? ਸੋ ਦੈਨ ਯੂ ਨੋ ਵੀ ਮੈਨੂੰ ਕਿੰਨੇ ਕੈਲੋਰੀਜ਼ ਚਾਹੀਦੇ ਆ। ਐਂਡ ਇਨ ਜਨਰਲ ਇਫ ਆਮ ਈਟਿੰਗ ਦ ਸੇਮ ਜਿੰਨੇ ਕੁ ਮੈਨੂੰ ਚਾਹੀਦੇ ਅੰਦਾਜ਼ੇ ਨਾਲ, ਮੇਰਾ ਭਾਰ ਓਨਾ ਹੀ ਰਹੂਗਾ। ਜੇ ਮੈਂ ਵੱਧ ਖਾਊਂਗਾ ਮੇਰਾ ਭਾਰ ਵਧੂਗਾ, ਜੇ ਮੈਂ ਘੱਟ ਖਾਊਂਗਾ ਮੇਰਾ ਭਾਰ ਘਟੂਗਾ। ਸੋ ਦੈਟਸ ਦ ਸੈਕੰਡ ਸਟੈਪ। ਇਟਸ ਸਿੰਪਲ ਮੈਥ। ਜਿਹੜਾ ਹੈਨਰੀ ਖਾਂਦੇ ਸੀ ਜਾਂ pineapple juice ਪੀਂਦੇ ਸੀ, of course ਉਹ ਹੈਗੇ unhealthy sugars and carbs, but ਸਿਰਫ ਉਹਨਾਂ ਕਰਕੇ ਨਹੀਂ ਤੁਹਾਡਾ ਭਾਰ ਵਧਿਆ। ਜਦੋਂ ਆਪਾਂ ਉਹ ਚੀਜ਼ਾਂ ਨੂੰ calculate ਕਰਾਂਗੇ ਵੀ pineapple juice ਕਿੰਨੇ calories ਸੀ ਤੇ chocolate ਦੇ ਵਿੱਚ ਕਿੰਨੇ calories ਸੀ, ਆਪਾਂ will come up with a number, maybe you can say 900 for example, ਤੁਹਾਨੂੰ ਉੱਪਰ ਚਾਹੀਦਾ ਸੀ about 2100 based on your height, weight and age। ਬਾਕੀ ਤੁਸੀਂ ਹੋਰ ਵੀ ਚੀਜ਼ਾਂ ਖਾ ਰਹੇ ਸੀ and overall ਕੀ ਹੋਇਆ, ਤੁਹਾਡਾ energy intake, calorie intake, it was above what you needed for per day, and ਤਾਂ ਤੁਹਾਡਾ fair weight ਵਧਿਆ। That's a simple math, no secret. It's not like ਅੱਛਾ ਇਹ ਕਰਾ ਉੱਥੇ ਜਾਵਾਂ ਕੀ ਕਰਾ, it's simple. ਤੁਸੀਂ ਘਰੇ ਜਾ ਕੇ you can calculate for free। ਤੁਸੀਂ ਜੇ ਡਾਕਟਰ ਸਾਹਿਬ ਆਪਾਂ ਆਪਣੇ ਸਾਡੇ ਸਰੋਤਿਆਂ ਨੂੰ ਦੱਸਣਾ ਹੋਵੇ, ਦਰਸ਼ਕਾਂ ਨੂੰ, ਇੱਕ ਸਿੰਪਲ ਤਰੀਕਾ ਹੈ ਵੀ ਕੀ ਅਸੀਂ ਪਾਉਣੇ ਆ ਤੇ ਕੀ ਅਸੀਂ ਕੱਢਦੇ ਆ। ਕੱਢਣ ਦਾ ਮਤਲਬ ਵੀ ਕਿੰਨਾ ਕੁ ਅਸੀਂ ਆਪਣੇ ਸਰੀਰ ਨੂੰ ਯੂਜ਼ ਕਰਦੇ ਆ, ਐਕਸਰਸਾਈਜ਼ ਕਰਦੇ ਆ, ਕੰਮ ਲੈਂਦੇ ਆ, ਤੇ ਕੀ ਪਾਉਣੇ ਆ। ਜੇ ਅਸੀਂ ਪਾਈ ਜ਼ਿਆਦਾ ਜਾਂਦੇ ਆ ਢਿੱਡ ਦੇ ਵਿੱਚ ਤੇ ਕੰਮ ਉਦੋਂ ਘੱਟ ਲੈਂਦੇ ਆ ਤਾਂ ਆਟੋਮੈਟਿਕ ਜਿਹੜੀ ਚੀਜ਼ ਪਾਈ ਜਾਂਦੇ ਆ ਉਹਨੇ ਪਲੱਸ ਹੋਈ ਜਾਂਦੀ, ਜਿਹਦੇ ਨਾਲ ਭਾਰ ਵੱਧ ਜਾਣਾ। ਤੇ ਜੇ ਅਸੀਂ ਪਾਉਣੇ ਘੱਟ ਆ ਤੇ ਐਕਸਰਸਾਈਜ਼ ਜ਼ਿਆਦਾ ਕਰਦੇ ਆ ਉਦੋਂ ਅਸੀਂ ਪਤਲੇ ਹੋ ਜਾਂਦੇ ਆ। ਇੱਕ ਸਿੰਪਲ ਜਿਹਾ ਤੇ ਰਫ ਜਿਹਾ ਆਈਡੀਆ ਹੈਗਾ। ਐਮ ਆਈ ਰਾਈਟ? Yeah, generally speaking, ਹੁਣ ਕਈ ਲੋਕੀ ਕਹੋਗੇ ਵੀ ਇਹ ਤਾਂ ਮੈਨੂੰ ਨਹੀਂ ਠੀਕ ਲੱਗਦਾ ਬਿਕਾਜ਼ ਮੈਂ ਤਾਂ ਰੋਜ਼ ਜਿਮ ਤੇ ਜਾਣਾ, ਮੇਰਾ ਭਾਰ ਤੇ 1 pound ਵੀ ਨਹੀਂ ਘਟਿਆ। ਤੇ ਉਹਨਾਂ ਦੀ ਗੱਲ ਬਿਲਕੁਲ ਠੀਕ ਹੈ। ਮੈਂ ਵੀ ਜਿਮ ਤੇ I don't want to say my age, but I'm actually not young, and I've been going to the gym minimum 5 days a week for the last 14 years. If you think about it, 14 years. I'm talking about even in residency. ਜਦੋਂ ਮੇਰੇ 15-hour shift ਹੁੰਦੀ ਸੀ, 15 hours ਤੋਂ ਬਾਅਦ ਮੈਂ ਪਹਿਲਾਂ ਜਿਮ ਹੀ ਜਾਂਦਾ ਸੀ। So like I've been going to the gym and I've seen a lot of people who go to the gym regularly and they look the same now that they look 14 years ago, overweight. I'm not saying that if they're not doing a good job, they're still going to the gym. There's so many benefits besides weight loss. But the problem is they're using burn tak koi calories kar rahe hai, but probably ਉਹਨਾਂ ਦੀ intake also ਹਲੇ ਵੱਧ ਆ। So ਫਿਰ ਆਪਣਾ next question ਇਹ ਆ ਵੀ okay ਮੈਂ calculate ਤਾਂ ਭਾਜੀ ਕਰ ਲਿਆ, ਮੈਨੂੰ ਚਾਹੀਦੇ ਆ 2500 calories, ਤੇ ਹੁਣ ਮੈਨੂੰ ਕਿੱਦਾਂ ਪਤਾ ਲੱਗਾ ਮੈਂ ਕਿੰਨਾ ਖਾਣਾ। ਹਾਂ ਫਿਰ ਜਦੋਂ ਮੈਂ chips ਖਾਣਾ ਪਿੱਛੇ ਲਿਖਿਆ ਤਾਂ ਹੁੰਦਾ ਵੀ ਕਿੰਨੇ calories ਆ, ਪਰ ਮੈਨੂੰ ਕਿੱਦਾਂ ਪਤਾ ਮੈਂ chips ਕਿੰਨੇ ਖਾਦੇ ਆ, ਜਾਂ bread ਕਿੰਨੀ ਖਾਦੀ ਆ, ਜੇ ਆਪਾਂ ਤਾਂ ਚੱਲ ਬਾਹਰੋਂ ਖਾਂਦੇ ਹੀ ਨਹੀਂ, ਆਪਾਂ ਤਾਂ ਰੋਟੀ ਖਾਂਦੇ ਆ, ਇੱਕ ਰੋਟੀ ਚ ਕਿੰਨੇ ਆ, ਹਨਾ, ਤੇ all that. So the thing is, ਪਹਿਲੀ ਗੱਲ ਤਾਂ there's so much information out there. ਤੁਸੀਂ technically ਜੇ ਥੋੜਾ ਜਿਹਾ ਮਿਹਨਤ ਕਰਕੇ ਥੋੜੇ ਦਿਨ ਲਈ ਤੁਸੀਂ ਆਪਣਾ ਕਿਤੇ like my fitness pal ਇੱਕ app ਹੈਗੀ ਆ, there's different apps, ਹਨਾ, or even Google ਤੇ ਤੁਸੀਂ actually ਲੱਭ ਸਕਦੇ ਆ ਵੀ ਇੱਕ food ਚ ਕਿੰਨਾ calories ਆ। And as you start to find out those numbers, ਤੁਹਾਨੂੰ sooner or later within few days, because ਆਪਾਂ generally ਰੋਜ਼ same ਚੀਜ਼ਾਂ ਖਾਂਦੇ ਆ ਅੰਦਾਜ਼ੇ ਨਾਲ overall। ਹਾਂ ਜਦੋਂ ਕੋਈ ਪਾਰਟੀ ਆਉਂਦੀ ਆ ਆਪਾਂ ਕੋਈ ਹੋਰ ਚੀਜ਼ ਖਾਂਦੇ ਜੇ ਬਾਹਰ ਜਾਣਾ, ਪਰ generally ਆਪਾਂ ਸਵੇਰੇ same bread ਖਾਂਦੇ ਆ ਜਾਂ oatmeal, lunch ਲਈ ਆਪਾਂ same 2 ਰੋਟੀਆਂ ਜਾਂ 3 ਰੋਟੀਆਂ ਦਾਲ ਦੇ ਨਾਲ, ਰਾਤ ਨੂੰ ਆਪਾਂ same ਚੌਲ ਦੇ ਨਾਲ ਪਨੀਰ ਜੋ ਵੀ ਹੈਗਾ ਨਾ। ਸੋ generally ਤੁਸੀਂ ਲੱਭ ਸਕਦੇ ਵੀ ਮੈਂ ਕਿੰਨਾ ਖਾਣਾ, and ਉਹਦੇ ਚ ਤੁਸੀਂ either ਆਪਣੇ ਆਪ kind of fine tune ਕਰ ਸਕਦੇ ਵੀ ਮੈਨੂੰ ਹਾਂ ਇਹ ਨਹੀਂ ਖਾਣਾ ਚਾਹੀਦਾ, ਇੱਥੇ ਵੱਧ ਆ ਰਿਹਾ ਮੇਰਾ, or it's even nowadays like
ਤੁਸੀਂ ਇੰਡੀਆ ਦੇ ਵਿੱਚ ਨਿਊਟ੍ਰੀਸ਼ਨਿਸਟ ਡਾਈਟੀਸ਼ੀਅਨ ਜਾਂ ਬ੍ਰੈਂਪਟਨ ਜਾਂ ਜਿੱਥੇ ਵੀ ਆਨਲਾਈਨ ਤੁਸੀਂ ਕੋਈ ਡਾਈਟੀਸ਼ੀਅਨ ਨੂੰ ਕੰਸਲਟ ਕਰ ਸਕਦੇ ਆ ਐਂਡ ਦੇ ਕੈਨ ਮੇਕ ਯੂ ਅ ਪਲਾਨ ਜਿਹਦੇ ਵਿੱਚ ਉਹ ਤੁਹਾਨੂੰ ਦੱਸ ਸਕਦੇ ਵੀ ਕਿੰਨੇ ਕੁ ਤੁਹਾਨੂੰ ਕੈਲੋਰੀਜ਼ ਖਾਣੇ ਚਾਹੀਦੇ ਆ that's the only step you need gym is still good I still go to the gym I'm going to go today at 6 o'clock but like the first step of weight loss is to find out manu kinne calories ਚਾਹੀਦੇ ਆ ਤੇ next step ਵੀ ਮੈਂ ਕਿੰਨਾ ਖਾ ਰਿਹਾ because ਮੇਰਾ ਤਾਂ ਵੱਧ ਰਿਹਾ ਭਾਰ ਜਾਂ ਉਹਨਾਂ ਕੀ ਪਿਆ and then ਵੀ ਜੇ ਤੁਹਾਨੂੰ ਆਪਣੇ ਆਪ ਨਹੀਂ like create ਕਰ ਸਕਦੇ ਵੀ ਕਿੰਨੇ calories ਚਾਹੀਦੇ ਫਿਰ then ਤੁਸੀਂ ਕੋਈ dietitian ਨੂੰ consult ਕਰੋ and 100% ਜੇ ਤੁਸੀਂ ਉਹ ਚੀਜ਼ ਨੂੰ follow ਕਰੋਗੇ you will lose weight ਕਿਉਂ because it's math ਮੈਂ 1 + 1 3 ਤਾਂ ਹੈ ਨਹੀਂ ਤੇ ਕੋਈ ਵੀ ਜੇ ਉਹਨੂੰ ਕਹੂੰਗਾ 1 + 1 is 3 that's incorrect ਸਾਰਿਆਂ ਨੂੰ ਪਤਾ ਸਾਰੇ agree ਕਰੋਗੇ same with weight loss there's only one like two things ਜਿਹੜੇ ਲੋਕੀ ਹੁਣ ਕਹੋਗੇ ਵੀ ਨਹੀਂ if thyroid ਹਾਂ ਜੇ ਤੁਹਾਨੂੰ thyroid ਘਟਾ then that can affect your weight too or the simple blood test na pata lag sakda and of course there are some medicines they can create weight gain too such as certain medicines or different color but even with those medicines even with thyroid still if you're eating less than what you should be having per day then you will lose weight it's math and then of course there's also some more like specific things maybe ke loki sun rahe jinna nu pata macronutrients bare protein carbohydrates fats healthy carbohydrates oh baat chanda te oh bhi important hai but that's why the best thing is you can contact any nutritionist in India or in Africa or in Pakistan or anywhere in Canada wherever America and that's your first main step and I don't even think that's expensive it's definitely cheaper than like personal training or gym membership and if you can get into a normal healthy weight then your risk of so many health problems bahut zyada ghat janda and then you also look and feel good and you have more energy and just endless benefits ਹਾਂਜੀ ਡਾਕਟਰ ਸਾਹਿਬ ਮੈਂ ਇੱਕ ਮੇਰੇ ਦਿਮਾਗ 'ਚ ਤੁਸੀਂ ਜੋ ਗੱਲ ਕਰ ਰਹੇ ਸੀਗੇ ਦੋ ਤਿੰਨ ਗੱਲਾਂ ਮੇਰੇ ਦਿਮਾਗ 'ਚ ਆਈਆਂ ਮੈਂ ਕਿਹਾ ਤੁਹਾਡੇ ਤੋਂ ਹੋਰ ਵੀ ਕਲੈਰੀਫਿਕੇਸ਼ਨ ਲੈ ਲਈਏ ਇੱਕ ਗੱਲ ਤੇ ਵੀ ਅਸੀਂ ਵੀ ਜਿਮ ਤੋਂ ਜਾਂਦੇ ਹਾਂ ਪਿਛਲੇ ਮੇਰੇ ਖਿਆਲ 98 ਤੋਂ ਸ਼ੁਰੂ ਕੀਤਾ 24 ਸਾਲ ਹੋ ਗਏ ਮੇਰੇ ਖਿਆਲ 'ਚ ਜ਼ਿਆਦਾ ਨਹੀਂ ਬਹੁਤ ਘੱਟ ਨਾਗੇ ਪਾਉਂਦੇ ਨੇ ਜਿਮ ਤੇ ਜਾਂਦੇ ਹਾਂ ਉੱਥੇ ਜਿਮ ਤੇ ਯੰਗ ਬੱਚੇ ਵੀ ਆਉਂਦੇ ਨੇ ਪਰ ਮੈਂ ਉਹਨਾਂ ਨੂੰ ਮੈਨੂੰ ਕੋਈ ਥੋੜ੍ਹਾ ਜਿਹਾ ਡਾਊਟ ਹੁੰਦਾ ਉਹ ਮੈਂ ਤੁਹਾਡੇ ਕੋਲੋਂ ਕਲੀਅਰ ਕਰਵਾਉਣਾ ਚਾਹੁੰਦਾ ਕਿ ਕਈ ਯੰਗ ਬੱਚੇ ਦੇਖ ਰਹੇ ਪੂਰਾ ਦੱਬ ਕੇ ਭਾਰ ਵੀ ਚੱਕਦੇ ਨੇ ਰੇਸ ਵੀ ਲਾਉਂਦੇ ਨੇ ਭੱਜਦੇ ਵੀ ਨੇ ਦੌੜਦੇ ਵੀ ਨੇ ਸੋਨਾ 'ਚ ਵੀ ਬੈਠ ਕੇ ਆਉਂਦੇ ਨੇ ਪਰ ਜਦੋਂ ਹੀ ਬਾਹਰ ਆਉਂਦੇ ਨੇ ਤੇ ਕਾਰ 'ਚ ਆ ਕੇ ਉੱਥੇ ਨਾਲ ਹੀ ਪੀਜ਼ੇ ਦੀ ਦੁਕਾਨ ਹੁੰਦੀ ਹੈ ਵੱਡਾ ਸਾਰਾ ਲਾਰਜ ਸਾਈਜ਼ ਦਾ ਲੈ ਕੇ ਪੀਜ਼ਾ ਖਾ ਲੈਂਦੇ ਨੇ ਪੂਰੀ ਕੋਕ ਦੀ ਬੋਤਲ ਪੀ ਲੈਂਦੇ ਨੇ ਮੈਨੂੰ ਇਹ ਥੋੜ੍ਹਾ ਜਿਹਾ ਆਪਣੇ ਮਨ ਦੇ ਵਿੱਚ ਸ਼ੱਕ ਹੈ ਕਿ ਇੱਕ ਪਾਸੇ ਤਾਂ ਅਸੀਂ ਇੰਨੀ ਮਿਹਨਤ ਕਰਦੇ ਹਾਂ ਤੇ ਬਾਹਰ ਆ ਕੇ ਨਾਲ ਤਾਂ ਸਿਗਰਟ ਦੇ ਸੂਟੇ ਪੀਂਦੇ ਆ ਪਤਾ ਨਹੀਂ ਚਿੱਟੀ ਪਾਊਡਰ ਪਾਉਣੇ ਜਾਂ ਜਿਹੜਾ ਵੀ ਪਾਉਣੇ ਆ ਤੇ ਨਾਲ ਹੀ ਪੂਰਾ ਪੀਜ਼ੇ ਦੀ ਬੁਰਕੀ ਵੀ ਦੇਖਣ ਵਾਲੀ ਹੁੰਦੀ ਆ ਇੱਕ ਅੱਧਾ ਸਲਾਈਸ ਦੀ ਪੂਰੀ ਇੱਕੋ ਹੀ ਖਾ ਲੈਂਦੇ ਦੱਬ ਕੇ ਉਹ ਚੱਬਦੇ ਵੀ ਨਹੀਂ ਸਿੱਧਾ ਅੰਦਰ ਤੇ ਨਾਲ ਕੋਕ ਪੀ ਜਾਂਦੇ ਨੇ ਸੋ ਇਹ ਤੁਸੀਂ ਇੱਕ ਗੱਲ ਕਲੀਅਰ ਕਰੋ ਵੀ ਜੇ ਅਸੀਂ ਜਿਮ ਕਰਨੀ ਹੋਈ ਹੈ ਐਕਸਰਸਾਈਜ਼ ਕਰਨੀ ਹੈ ਤੇ ਐਕਸਰਸਾਈਜ਼ ਕਰਨ ਦਾ ਮਤਲਬ ਇਹ ਜੇ ਇੰਨੀ ਮਿਹਨਤ ਕਰਦੇ ਆ ਤੇ ਉਸ ਤੋਂ ਬਾਅਦ ਜੇ ਖਾਣ ਦਾ ਸਾਡਾ ਕੰਟਰੋਲ ਨਹੀਂ ਤਾਂ ਫਿਰ ਮਿਹਨਤ ਕਰਨ ਦਾ ਵੀ ਕੋਈ ਫਾਇਦਾ ਨਹੀਂ ਤੁਸੀਂ ਇਹਦੇ ਬਾਰੇ ਜੇ ਮੈਂ ਗਲਤ ਹਾਂ ਤਾਂ ਦੱਸੋ ਤੇ ਜੇ ਠੀਕ ਆ ਤੇ ਇਹਨੂੰ ਥੋੜਾ ਜਿਹਾ ਲੋਕਾਂ ਨੂੰ ਵੀ ਪਤਾ ਲੱਗ ਜਾਏਗਾ ਇਹਦੇ ਬਾਰੇ ਹਾਂਜੀ ਓਵਰਆਲ ਤੁਹਾਡੀ ਗੱਲ ਠੀਕ ਆ ਐਂਡ ਅਗੇਨ ਆਪਾਂ ਮੈਥ ਦੇ ਵਿੱਚ ਤੁਹਾਨੂੰ ਕਿਉਂ ਦੱਸ ਸਕਦੇ ਕਿਉਂ ਹੁਣ ਜਿੱਦਾਂ ਮੈਂ ਤੁਹਾਨੂੰ ਕਿਹਾ ਲੈਟਸ ਪ੍ਰੀਟੈਂਡ ਲਾਈਕ ਉਹ ਬੰਦਾ ਜਿਹੜਾ ਜਿਮ ਬਹੁਤ ਕਰਦਾ ਭਾਰ ਬਹੁਤ ਚੱਕਦਾ ਉਹਨੂੰ ਕੈਲੋਰੀਜ਼ ਲੈਟਸ ਜਸਟ ਸੇ ਫॉर ਐਗਜ਼ਾਮਪਲ ਉਹਨੂੰ 2000 ਕੈਲੋਰੀਜ਼ ਚਾਹੀਦੀਆਂ ਤੇ ਹੁਣ ਤੁਸੀਂ ਕਹੋਗੇ ਵੀ ਪੀਜ਼ਾ 'ਚ 2000 ਦਾ ਹੈ ਨਹੀਂ ਉਹਦੇ 'ਚ ਤਾਂ ਮੇਬੀ ਇੱਕ ਸਲਾਈਸ 200 ਆ 250 ਆ ਜੇ ਉਹ ਈਵਨ 3 ਸਲਾਈਸਿਸ ਖਾਂਦਾ ਜੋ 4 ਵੀ ਕਹਿ ਲਓ ਸਿਰਫ ਉਹਦੇ 1000 ਕੈਲੋਰੀਜ਼ ਬਣੇ ਤੇ ਭਾਵੇਂ ਕੋਕ ਪੀ ਲਿਆ 200 100 ਮੋਰ ਹੋ ਗਿਆ 1200 ਹਾਂ ਤੁਹਾਡੀ ਗੱਲ ਠੀਕ ਹੈ ਜੇ ਤਾਂ ਉਹਨੇ ਸਿਰਫ ਉਹ ਚੀਜ਼ ਖਾਧੀ 1200 ਹੋ ਗਏ ਇਹਦੇ ਹਾਲੇ 800 ਪਿਆ ਜੇ ਵੇਟ ਲਾਸ ਚਾਹੁੰਦਾ ਤੇ ਮੇਬੀ ਉਹਨੇ ਸਿਰਫ 800 ਬਾਕੀ ਦਿਨ ਖਾਧੇ ਦੈਨ ਇਹਦਾ ਭਾਰ ਤਾਂ ਵੱਧਣਾ ਨਹੀਂ ਠੀਕ ਆ ਵਧੀਆ but the problem is ਇਹਦੇ 'ਚ ਫਿਰ ਇਹਨੂੰ ਪ੍ਰੋਟੀਨ ਵੀ ਬਹੁਤ ਘੱਟ ਮਿਲਿਆ ਹੁਣ ਜੇ ਉਹ ਕਹੋਂਗਾ ਪ੍ਰੋਟੀਨ ਇਹਨੂੰ ਕਾਫੀ ਚਾਹੀਦਾ ਸਪੈਸ਼ਲੀ ਜਿੱਦਾਂ ਭਾਰ ਕਾਫੀ ਚੱਕ ਰਿਹਾ if he wants to build muscle and stay healthy like stay ਮਤਲਬ not overweight ਫਿਰ ਇਹਨੂੰ ਪ੍ਰੋਟੀਨ ਚਾਹੀਦਾ ਪਰ ਹੁਣ ਕੈਲੋਰੀਜ਼ ਦੇ ਗਏ ਪੀਜ਼ੇ ਦੇ ਵਿੱਚ ਹੀ ਹੁਣ ਕਿੱਦਾਂ ਪ੍ਰੋਟੀਨ ਸ਼ੇਕ ਪੀ ਸਕਦਾ ਹੁਣ ਜੇ ਕਹੋਂਗਾ ਚ ਮੈਂ ਪੀ ਲੈਣਾ ਨਹੀਂ ਤਾਂ ਮੇਰਾ ਜਿਮ ਦਾ ਦਿਨ ਖਰਾਬ ਗਿਆ ਫਿਰ ਉਹ ਪ੍ਰੋਟੀਨ ਸ਼ੇਕਸ ਬਾਅਦ ਹੋ ਗਿਆ 200 250 and then there you go ਇਹਦਾ weight ਵੱਧ ਗਿਆ and so that's the thing so it's not practical ਜਿਹੜੇ ਲੋਕੀ ਕਹਿੰਦੇ ਆ ਵੀ you know pizza ਵੀ ਅਸੀਂ ਖਾ ਸਕਦੇ and we stay healthy because like pizza doesn't have high nutritional content ਹੈ ਨਾ ਉਹਦੇ 'ਚ ਜਿਹੜੇ calories ਆ a lot of the calories are from unhealthy fats and unhealthy carbohydrates ਤੇ ਉਹਦੇ ਵਿੱਚ then you end up getting a type of body that's like fat
Plus, of course, there are like, it's not ਜਿੱਦਾਂ ਆਪਾਂ ਕਿਹਾ simple math is true, has the simple math, ਪਰ ਉਹਦੇ ਚ ਵੀ ਜੇ ਤੁਸੀਂ even want to get in more detail is like you want to make sure you're eating enough protein, ਹਨਾ, ਤੇ ਜਿਹੜੇ ਆਪਣੇ fats they should be healthy fats like avocados, nuts, seeds. You should stay away from like ਜਿਹੜੇ ਆਪਣੇ butter, margarine, ਘਿਓ ਤੇ ਬਾਹਰ ਤਾਂ ਸਾਰੇ ਬਾਹਰ ਵਾਲੇ foods ਘਿਓ ਤੇ ਜ਼ਿਆਦਾ ਉਹ ਪਾਉਂਦੇ ਆ ਤਾਂ ਹੀ ਫਿਰ ਲੋਕੀ ਵਾਪਸ ਆਉਂਗੇ because ਸਵਾਦ and then same with sugar, ਜਿੱਦਾਂ sugar ਆਪਾਂ ਜੇ ਆਪਾਂ sugar ਪੀਵਾਂਗੇ ਉਹ ਮਾੜੀ ਹੈ, ਤੇ ਜੇ ਆਪਾਂ like ਜਿੱਦਾਂ like refined and white sugars ਉਹ ਵੀ ਮਾੜੇ ਹੈ. So like there's little things like that too ਜਿੱਥੇ you should be eating more like nutrient rich, calorie not as dense food, more like jada nutrients like fruits, much better source of sugar, vegetables instead of white bread or white roti, brown roti, instead of regular potato, sweet potato, instead of like butter and margarine, maybe you use olive oil or apna alsi da tel, and of course jada smoking, there's no benefit of smoking at all. In fact, it increases so many diseases, especially in not only cancer. So smoking is not good, and also it leads to a decrease blood flow to the muscles. So jada loki pizza khande jada, pop in there, just smoke, it's not good for them. In moderation, it's okay to have pizza every now and then to live, be happy, but very limited. Okay, doctor, ਇੱਕ ਮੇਰਾ ਕੁਐਸਚਨ ਹੁਣੀ ਚੱਲਦੇ ਦਿਮਾਗ 'ਚ ਆਇਆ ਵੀ ਕਈ ਲੋਕ ਕਹਿੰਦੇ ਨੇ ਵੀ ਜਿਹੜਾ ਭਾਰ ਵਧਿਆ ਮੇਰਾ ਸ਼ਰਾਬ ਪੀਣ ਕਰਕੇ ਵਧਿਆ, ਤੇ ਕੁਝ ਲੋਕ ਅਜਿਹੇ ਕਹਿੰਦੇ ਨੇ ਵੀ ਇੱਕ ਅੱਧਾ ਸ਼ਾਟ, ਵੀ ਡਾਕਟਰ ਵੀ ਕਹਿੰਦੇ ਨੇ ਜੀ ਇੱਕ ਅੱਧਾ ਸ਼ਾਟ ਲਾ ਲਓ, ਮਤਲਬ ਪੈਗ ਕਹਿ ਲਓ ਪੰਜਾਬੀ 'ਚ ਵੀ ਇੱਕ ਅੱਧਾ ਪੈਗ ਲਾ ਲਓ, ਪਰ ਮੇਰਾ ਵਿਸ਼ਵਾਸ ਇਹ ਹੈ ਵੀ ਇਹ ਕਹਿਣ ਦੀ ਗੱਲ ਹੈ ਜਦੋਂ ਬੰਦਾ ਫਿਰ ਸ਼ੁਰੂ ਹੁੰਦਾ, ਜਿਵੇਂ ਮੈਨੂੰ ਯਾਦ ਹੈ ਯੂਨੀਵਰਸਿਟੀ ਜਦੋਂ ਸਾਨੂੰ ਕਿਸੇ ਨੇ ਕਿਹਾ ਵੀ ਆਹ ਸਿਗਰਟ ਪੀ ਲਓ ਤੇ ਅਸੀਂ ਪੀ ਕੇ ਅੰਦਰ ਨਹੀਂ ਲੰਘਾਈ, ਬਾਹਰ ਹੀ ਉਹ ਸਾਨੂੰ ਕਹਿੰਦੇ ਯਾਰ ਤੂੰ ਸਾਡੀ ਸਿਗਰਟ ਵੇਸਟ ਕਰਦੇ ਬਚਾਅ ਹੋਊਗਾ, ਜੇ ਅੰਦਰ ਲੰਘਾਉਣ ਲੱਗ ਜਾਂਦੇ ਹੋ ਸਕਦਾ ਡੱਬੀ ਦੀ ਡੱਬੀ ਪੀਣ ਲੱਗ ਜਾਂਦੇ। ਇਸੇ ਤਰ੍ਹਾਂ ਜਦੋਂ ਬੰਦਾ ਇੱਕ ਪੈਗ ਤੋਂ ਸ਼ੁਰੂ ਹੁੰਦਾ ਫਿਰ ਹਟਦਾ ਨਹੀਂ, ਫਿਰ ਦੂਜਾ, ਫਿਰ ਤੀਜਾ, ਫਿਰ ਚੌਥਾ, ਫਿਰ ਉਹ ਨਹੀਂ ਸ਼ਰਾਬ ਨੂੰ ਪੀਂਦਾ, ਫਿਰ ਸ਼ਰਾਬ ਉਹਨੂੰ ਪੀਣ ਲੱਗ ਜਾਂਦਾ, ਉਹਦੇ ਨਾਲ ਉਹਦਾ ਭਾਰ ਵੱਧ ਜਾਂਦਾ। ਮੈਂ ਕਿਹਾ ਕੀ ਸ਼ਰਾਬ ਪੀਣ ਦੇ ਨਾਲ ਵੀ ਭਾਰ ਵੱਧਦਾ ਕਿ ਨਹੀਂ ਵੱਧਦਾ? Yeah, for the most part it's empty calories, ਹੈ ਜਿੱਦਾਂ ਉਹਦੇ ਚ ਕੋਈ ਚੀਜ਼ ਨਹੀਂ ਉਹਦਾ ਫਾਇਦਾ। ਜਿੱਦਾਂ ਆਪਾਂ even pizza ਦੇ ਵਿੱਚ ਇੱਕ ਚੀਜ਼ ਹੈ ਫਾਇਦਾ, ਜਿਹੜੀ ਚੀਜ਼ ਹੈ ਉਹਦੇ ਚ ਪ੍ਰੋਟੀਨ ਹੈ, but like in drink ਕੋਈ ਚੀਜ਼ ਨਹੀਂ ਹੈਗੀ ਫਾਇਦੇ ਵਾਲੀ ਚੀਜ਼। ਹੁਣ ਕਈ ਲੋਕੀ ਇੱਕ ਤਾਂ ਫਾਇਦਾ ਡਰਿੰਕ ਦਾ ਹੈਗਾ ਵੀ ਉਹਦੇ ਨਾਲ ਬੰਦਾ ਕਾਮ ਹੋ ਜਾਂਦਾ, but the problem with the drinking is ਜਿਨ੍ਹਾਂ ਨੂੰ ਜ਼ਿਆਦਾ ਲੋਕੀ ਜਿਹੜੇ alcoholics ਆ ਉਹ ਮਾੜੇ ਬੰਦੇ ਨਹੀਂ ਹੈਗੇ। most of those people ਉਹਨਾਂ ਨੇ ਡਰਿੰਕਿੰਗ ਸ਼ੁਰੂ ਕੀਤੀ ਸੀ because ਉਹਨਾਂ ਨੂੰ ਐਂਜ਼ਾਇਟੀ ਸੀ। ਐਂਜ਼ਾਇਟੀ ਦਾ ਮਤਲਬ ਘਬਰਾਹਟ ਜੀ ਹੁੰਦੀ ਸੀ, ਜਦੋਂ ਬਾਹਰ ਜਾਂਦੇ ਸੀ ਉਹ ਥੋੜ੍ਹਾ ਜਿਹਾ ਨਰਵਸ ਹੁੰਦੇ ਸੀ, ਉਹ ਲੋਕਾਂ ਨਾਲ ਗੱਲਬਾਤ ਖੁੱਲ੍ਹ ਕੇ ਨਹੀਂ ਕਰ ਸਕਦੇ ਸੀ because they felt scared, nervous, shaky, low mood। ਫਿਰ ਉਹਨਾਂ ਨੇ ਜਦੋਂ ਕਿਸੇ ਨੇ ਉਹਨਾਂ ਨੂੰ ਡਰਿੰਕ ਦਿੱਤੀ ਉਹ ਕਹਿੰਦੇ ਇਹ ਤਾਂ ਬਹੁਤ ਵਧੀਆ ਚੀਜ਼ ਹੈ, ਮੈਂ ਤਾਂ ਬਿਲਕੁਲ ਕਾਮ ਸੀ, ਖੁਸ਼ ਵੀ ਸੀ, ਮੈਂ ਲੋਕਾਂ ਨਾਲ ਚੰਗਾ ਵੀ ਬੋਲਦਾ ਸੀ, ਲੋਕੀ ਤਾਂ ਮੈਨੂੰ ਲਾਈਕ ਬਹੁਤ ਕਰਦੇ ਸੀ, ਮੈਂ ਤਾਂ ਰੋਜ਼ ਫਿਰ ਡਰਿੰਕ ਪੀ ਲੈਣਾ। ਉਹਦੇ 'ਚ ਫਿਰ ਪ੍ਰੋਬਲਮ ਆਉਂਦੀ ਹੈ ਵੀ ਉਹ ਡਰਿੰਕ ਐਵਰੀ ਡੇ ਪੀਣ ਨਾਲ ਉਹਨਾਂ ਦਾ ਜਿਹੜਾ ਡਰਿੰਕ ਵਾਲੇ ਰਿਸੈਪਟਰਸ ਆ, ਗੈਬਾ ਰਿਸੈਪਟਰਸ, ਉਹ ਵੱਧ ਜਾਂਦੇ ਆ। ਫਿਰ ਜਦੋਂ ਡਰਿੰਕ ਬੋਡੀ 'ਚ ਨਹੀਂ ਹੁੰਦੀ, ਜਿਹੜੀ ਉਹਨਾਂ ਦੀ ਅੱਗੇ ਘਬਰਾਹਟ 1 out of 10 ਸੀ, ਜਾਂ ਐਂਜ਼ਾਇਟੀ 1 out of 10 ਸੀ, ਹੁਣ ਵੱਧ ਗਈ 6 ਹੋ ਗਈ। ਹੁਣ ਤਾਂ ਡਰਿੰਕ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ ਬਿਕਾਜ਼ ਨਹੀਂ ਤਾਂ ਪੂਰੀ ਰਾਤ ਨਹੀਂ ਨੀਂਦ ਆਉਂਦੀ, ਜਦ ਹੱਥ ਕੰਬਣ ਲੱਗ ਜਾਂਦੇ ਆ। So that's the problem. ਜਿਹੜੇ ਬੰਦੇ ਸੀ ਜਿਨ੍ਹਾਂ ਨੇ usually drink ਸ਼ੁਰੂ ਕੀਤੀ, most of those people had anxiety and they started to medicate, ਜਿੱਦਾਂ ਦਵਾਈ ਹੁੰਦੀ ਹੈ drink, it's like a bad medicine। ਤੇ ਜਿਹੜੇ ਲੋਕੀ ਮਤਲਬ regularly ਪੀਂਦੇ, and then as far as like weight gains and stuff, especially beer and any alcohol, ਉਹਦੇ ਚ empty calorie ਕੋਈ ਫਾਇਦਾ ਨਹੀਂ। ਉਹਦੇ ਨਾਲ ਜਿਹੜਾ fat ਆਪਣਾ visceral fat, ਜਿਹੜਾ ਮਾੜਾ fat ਹੁੰਦਾ, ਜਿਹੜਾ belly button ਦੇ ਥੱਲੇ ਹੁੰਦਾ ਹਨਾ, ਜਿਹੜਾ ਬੈਡ ਲੱਗਦਾ ਵੀ ਆ ਦੇਖਣ ਨੂੰ, ਤੇ ਜਿਹੜਾ ਪਲੱਸ ਹੈਲਥ ਪ੍ਰੋਬਲਮਸ ਵੀ ਕ੍ਰੀਏਟ ਕਰਦਾ such as liver and sugar and blood pressure and cholesterol, ਉਹ ਡਰਿੰਕ ਹੁੰਦਾ। So drink is just like there's no really benefit of it, socially I guess, occasional, rarely, it's fine। ਡਾਕਟਰ ਸਾਹਿਬ ਲਾਈਨ ਵੀ otherwise no। ਇੱਕ ਲਾਈਨ ਲੈ ਲਈ ਆਪਾਂ। Okay, ਹਾਂਜੀ, line 1, hello। Hanji, hello, I have a question for Dr. Goel। Sure, sure, you yes, can ask Dr. Goel, so I've been listening to what you're saying, and then I've been basically following that type of diet, exercise, everything you've just mentioned, but I've also looked on the internet about this special medicine. I think it's an injection for diabetes. Do you think that's beneficial for me to take? I haven't really lost any weight. well yeah, great question।
and that's a very hot topic because ajkal, especially in like the US, I hear from what I hear from people is that like this medication might most likely you're talking about Ozempic, which is like a diabetes medication, but has been also approved for weight loss. It's very popular because celebrities have been using it, and it's just very talked about in America. In fact, some places it's sold out in the US because it's so popular. Yeah, generally, like this is it is a good aid for people for weight loss. The first step, still the bottom line would still be diet and exercise. Diet being the key point, is like eating under your maintenance calories. It's simple math. Some people say I still can't lose weight, and like I'm not saying like they're wrong, like, but like most likely they're not eating under their maintenance calories because it's math. 1 + 1 = 2. This is also math. However, yes, if people are still having weight loss issues and they're motivated enough to take a medication, this medication, it is safe. It's an injectable medication. Right now there's 4 medications approved for weight loss in Canada: Orlistat, Ozempic, Saxenda, and the fourth one, I can't remember the name. It has naltrexone in it. But anyway, with Ozempic is good. I've prescribed it to many people. People have had weight loss. So yeah, like that's one thing you can definitely talk to your doctor about if you don't have any contraindicating comorbid conditions, and you have coverage or are willing to spend the amount of money that it costs for it. It's a good aid. In addition to diet and exercise, what it does generally is it reduces your appetite. And of course, see, so again, it's simple. Like, why do you need a medicine to reduce your appetite? Yeah, you might, and it can help you, but it comes down to the same thing. If your appetite is low, you will eat less. If you eat less, if you're eating less than what you're burning or using per day, you will lose weight. It comes down to that math. So if you're unable to eat less on your own because you're hungry, then yeah, you can take that medicine if your doctor approves it. Okay. It's by prescription only. ਹਾਂਜੀ ਡਾਕਟਰ ਸਾਹਿਬ, ਮੇਰਾ ਹੁਣ ਜਾਂਦੀ ਵਾਰ ਤੁਸੀਂ ਇੱਕ ਛੋਟੇ ਜਿਹੇ 2 ਕੁਐਸਚਨ ਮੇਰੇ ਦਿਮਾਗ 'ਚ ਆਏ ਨੇ, ਕਿਉਂਕਿ ਮੈਂ ਤਾਂ ਕੋਈ ਲਿਖ ਕੇ ਨਹੀਂ ਦਿੰਦਾ, ਜੋ ਵੀ ਮੇਰੇ ਦਿਮਾਗ 'ਚ ਆਉਂਦੀਆਂ ਗੱਲਾਂ ਕਿਉਂਕਿ ਰੋਜ਼ਾਨਾ ਵਾਪਰਦੀਆਂ, ਨਾਲ ਮੋਰ ਓਵਰ ਮੇਰੀ ਆਪਣੀ ਲਾਈਫ ਦੇ ਨਾਲ ਸੰਬੰਧਿਤ ਨੇ। ਕਿਉਂਕਿ ਮੈਨੂੰ ਵੀ ਜਦੋਂ ਸ਼ੂਗਰ ਹੋਈ ਸੀਗੀ ਤੇ ਡਾਕਟਰ ਨੇ ਅੱਜ ਤੋਂ 20-25 ਸਾਲ ਪਹਿਲਾਂ ਕਿਹਾ ਸੀਗਾ ਕਿ ਗਲੈਬਰਾਈਡ ਲੈ ਲਓ, ਤੇ ਗਲੈਬਰਾਈਡ ਲੈਣ ਦੇ ਨਾਲ ਭੁੱਖ ਬੜੀ ਵੱਧਦੀ ਸੀ ਤੇ ਉਹਦੇ ਨਾਲ ਭਾਰ ਵਧਣ ਲੱਗ ਗਿਆ, ਭਾਰ ਜ਼ਿਆਦਾ ਹੋ ਗਿਆ। ਫਿਰ ਉਹਨਾਂ ਨੇ ਮੇਰੀ ਗਲੈਬਰਾਈਡ ਬੰਦ ਕਰਤੀ ਤੇ ਓਜ਼ੈਂਪਿਕ ਜਿਹੜਾ ਇੱਕ ਇੰਜੈਕਸ਼ਨ ਦਾ ਹਫ਼ਤੇ ਦੇ ਵਿੱਚ 1 ਵਾਰ ਲੱਗਦਾ ਹੈ, ਉਹ ਉਹਨਾਂ ਨੇ ਦਿੱਤਾ। ਤੇ ਜਦੋਂ ਉਹ ਲਾਉਣ ਲੱਗੇ ਤੇ ਬਿਲਕੁਲ ਲੋਕ ਫਿਰ ਪੁੱਛਣ ਲੱਗੇ ਵੀ ਕੀ ਗੱਲ ਜੀ, ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਹਾਨੂੰ ਕੋਈ ਕੈਂਸਰ ਤਾਂ ਨਹੀਂ, ਤੁਹਾਨੂੰ ਕੁਝ ਨਹੀਂ, ਭਾਰ ਬਹੁਤ ਜ਼ਿਆਦਾ ਤੇਜ਼ੀ ਨਾਲ ਘਟਣ ਲੱਗ ਗਿਆ। ਪਰ ਫਿਰ ਹੌਲੀ ਹੌਲੀ ਜਦੋਂ ਯੂਜ਼ ਕਰਦੇ ਰਹੇ ਤੇ ਭਾਰ ਜਿਹੜਾ ਬੈਲੈਂਸ ਵੀ ਹੋ ਗਿਆ। ਸੋ ਕਈ ਲੋਕ ਜਿਵੇਂ ਹੁਣ ਅਮਰੀਕਾ ਦੇ ਵਿੱਚ ਵੀ ਐਡ ਆਉਂਦੀ ਹੈ ਵੀ ਇਹਨੂੰ ਸ਼ੂਗਰ ਦੇ ਤੌਰ ਤੇ ਵੀ ਨਹੀਂ, ਜਿਵੇਂ ਕਿ ਤੁਸੀਂ ਦੱਸਿਆ ਹੀ ਹੈ ਕਿ ਜਿਨ੍ਹਾਂ ਨੇ ਭਾਰ ਘਟਾਉਣਾ ਉਹ ਡਾਕਟਰ ਦੀ ਰਿਕਮੈਂਡੇਸ਼ਨ ਨਾਲ ਓਜ਼ੈਂਪਿਕ ਜਿਹੜੇ ਨੇ ਇੰਜੈਕਸ਼ਨ ਲਗਾਉਂਦੇ ਨੇ। ਕੀ ਓਜ਼ੈਂਪਿਕ ਦਾ ਕੋਈ ਨੁਕਸਾਨ ਵੀ ਹੈ? No, like depends ਤੁਸੀਂ ਕੀ ਮਤਲਬ ਨੁਕਸਾਨ ਦੇ ਨਾਲ, like at the end of the day ਹੈ ਤਾਂ ਦਵਾਈ ਆ। When they have studied it enough to know that the benefits outweigh the risks. It benefits for both sugar, like of course sugar nu kafi ghataandi hai, and indirectly also it does help weight, or actually directly. The side effects are generally like GI side effects, the nausea, vomiting, diarrhea, stomach pain. Those are usually mild and decrease over time. To mitigate or decrease the risk of those, they usually start the dose lower and then slowly go up. Jinnah nu certain health problems hagiyan, certain cancers like certain thyroid cancers and stuff like that, ਇਹ ਦਵਾਈ ਨਹੀਂ ਲੈ ਸਕਦੇ. Otherwise, no, it doesn't have any major side effects. For example, like damaging the liver, the heart, the kidneys, the lungs, the brain, the blood cells, cancer risks, or anything like that. So generally, have the safe dawai hai. The other thing is, ithe apna like, I don't know, community or whatever, just our culture is like, je banda, like, you know, je kabaddi player mangra nahi lagda, matlab like good, like muscular, but also a little bit fat, bhi ye kamjor hai. So they generally think je banda koi patla hai, je lady koi patli hai, then she is weak, hai na? Like, but like, I don't think that's necessarily true. I know a lot of thin people who are very strong. So like je toda par kate, probably it's a good thing because todi sugar bhi kati hai. It doesn't necessarily mean you're weaker. ਹਾਂਜੀ ਡਾਕਟਰ ਸਾਹਿਬ, as long as you don't feel weaker. ਹਾਂਜੀ, ਇੱਕ ਜਾਂਦੇ ਹੋਏ ਲਾਈਟ ਨੋਟ ਦੇ ਵਿੱਚ ਹੈ ਕਿ ਮੇਰੇ ਤੇ ਵੀ ਲਾਗੂ ਹੁੰਦੀ ਹੈ ਗੱਲ,
ਤੇ ਮੇਰੇ ਵਰਗੇ ਹੋਰ ਵੀ ਅਜਿਹੇ ਹਜ਼ਾਰਾਂ ਬੰਦੇ ਨੇ ਜਿਹੜੇ ਕਹਿੰਦੇ ਨੇ ਵੀ ਜੀ ਜਿਨ੍ਹਾਂ ਨੂੰ ਸ਼ੂਗਰ ਹੋਈ ਵੀ ਹੈ, ਡਾਇਬੈਟਿਕ ਨੇ, ਉਹ ਕਹਿੰਦੇ ਨੇ ਵੀ ਜੀ ਅਸੀਂ ਚਾਹ ਜਿਹੜੀ ਹੈ ਨਾ ਉਹ ਨਹੀਂ ਮਿੱਠੇ ਵਾਲੀ ਪੀਂਦੇ, ਪਰ 2-3 ਲੱਡੂ ਖਾ ਲੈਂਦੇ ਆ। ਕਹਿੰਦੇ ਲੱਡੂ ਖਾਣ ਨਾਲ ਕੋਈ ਫਰਕ ਨਹੀਂ। ਗੁਰਦੁਆਰੇ 'ਚ ਵੀ ਜਾਂਦੇ ਨੇ, ਗੁਰਦੁਆਰਾ ਸਾਹਿਬ ਮੰਦਿਰ ਦੇ ਵਿੱਚ ਚਾਹ ਫਿੱਕੀ ਪੀਂਦੇ ਨੇ। ਜੇ ਉਹਨਾਂ ਨੂੰ ਮਿੱਠੀ ਕਰਨੀ ਨਹੀਂ ਜੀ ਸੰਦਾ ਸ਼ੂਗਰ ਹੋਈ ਤਾਂ ਫਿੱਕੀ ਚਾਹ ਪੀਣੀ ਹੈ, ਪਰ ਲੱਡੂ, ਬਰਫੀ, ਜਲੇਬੀਆਂ 3-3 4-4 ਖਾ ਜਾਂਦੇ ਨੇ। ਕੀ ਤੁਹਾਡੇ ਖਿਆਲ ਦੇ ਵਿੱਚ ਇਹ ਗਲਤ ਨਹੀਂ ਹੈ? ਜੇ ਆਪਾਂ ਚਾਹ ਵੀ ਫਿੱਕੀ ਪੀਣੀ ਹੈ ਤੇ ਸਾਨੂੰ ਇਹ ਮਿੱਠੇ ਤੋਂ ਵੀ ਆਪਣੇ ਜਿਹੜੇ ਮੂੰਹ ਦੇ ਉੱਤੇ ਟੇਪ ਲਾਉਣੀ ਚਾਹੀਦੀ ਹੈ ਵੀ ਨਹੀਂ ਖਾਣਾ ਚਾਹੀਦਾ। ਮੈਂ ਵੀ ਖਾਣਾ, ਜੇ ਤੁਸੀਂ ਦੱਸੋਗੇ ਸ਼ਾਇਦ ਮੇਰੇ ਤੇ ਵੀ ਅਸਰ ਹੋ ਜੇ ਤੇ ਫਿਰ ਮੈਂ ਵੀ ਨਾ ਖਾਵਾਂ। ਹਾਂਜੀ, ਕਦੋਂ ਉਹੀ ਚੀਜ਼ ਹੈ, ਫਿਰ ਸ਼ੂਗਰ ਤਾਂ ਸ਼ੂਗਰ ਹੀ ਹੈ। ਡਜ਼ਨਟ ਮੈਟਰ ਤੁਸੀਂ ਪੀਂਦੇ ਆ ਕਿ ਖਾਂਦੇ ਆ, ਅੰਦਰ ਜਾ ਕੇ ਉਹੀ ਸ਼ੂਗਰ ਖੁੰਝ ਜਾਂਦੀ ਹੈ, ਉਹਦੇ ਨਾਲ ਸ਼ੂਗਰ ਤੁਹਾਡੀ ਵੱਧਦੀ ਹੈ। ਜੇ ਸ਼ੂਗਰ ਵਧੂਗੀ ਉਹੀ ਤੁਹਾਨੂੰ ਲਾਈਕ ਬਲੌਕੇਜ, ਹਾਰਟ ਅਟੈਕ, ਸਟ੍ਰੋਕ, ਕਿਡਨੀ ਪ੍ਰੋਬਲਮਸ, ਆਈ ਪ੍ਰੋਬਲਮਸ, ਨਰਵ ਪ੍ਰੋਬਲਮਸ ਹੁੰਦੀਆਂ। ਸੋ ਜਾਂ ਬੈਸਟ ਆ ਵੀ ਤੁਸੀਂ ਲਾਈਕ ਮਿੱਠੀ ਫਿੱਕੀ ਚਾਹ ਪੀਓ। ਹਾਂਜੀ, ਤੇ ਨਾਲ ਜੇ ਕੁਛ ਖਾਣਾ, maybe you can have more of like a low glycemic index, low sugar snack. For example, I don't know, some type of like little small piece of fruit. You can talk to your doctor, or ਜੇ ਤੁਹਾਨੂੰ sugar ਹੈਗੀ ਆ, they can also refer you to diabetes education or nutrition classes, ਜਿੱਥੇ ਉਹ ਤੁਹਾਨੂੰ ਦੱਸ ਸਕਦੇ ਵੀ healthy snacks ਕਿਹੜੇ ਹੈਗੇ ਆ। ਤੇ ਜੇ ਤੁਸੀਂ for example, like I always tell patients, you always want to do some type of diet. Like diet ਦਾ ਮਤਲਬ ਹੈ you always want to follow the eating plan ਜਿਹੜਾ ਤੁਸੀਂ forever ਖਾ ਸਕਦੇ ਆ। ਜੇ ਤੁਸੀਂ ਕੋਈ ਡਾਇਟ ਸ਼ੁਰੂ ਕਰੋਗੇ ਵੀ ਮੈਂ ਕਦੇ ਨਹੀਂ ਸ਼ੂਗਰ ਟੱਚ ਕਰਨੀ ਜਾਂ ਰੋਟੀ ਜਾਂ ਚੌਲ ਟੱਚ ਕਰਨੇ, maybe you can do it, but most people ਥੋੜੀ ਦੇਰ ਲਈ ਕਰਕੇ ਵਾਪਸ ਉੱਥੇ ਹੀ ਜਾਣਗੇ। Instead ਜੇ ਤੁਸੀਂ ਕਹੋਗੇ ਹਾਂ ਮੈਂ ਇੰਨਾ ਰੋਟੀ ਖਾਣਾ, ਮਤਲਬ 2 ਜਾਂ 3 ਦਿਨ ਦੇ, maybe ਮੈਂ ਉਹਨੂੰ ਅੱਧੀ ਘਟਾ ਦੇਣਾ। ਹਾਂ ਮੈਂ ਸ਼ੂਗਰ ਬੰਦ ਕਰਨੀ ਹੈ ਚਾਹ 'ਚ, ਮੈਂ ਇੰਸਟੈਡ ਮੈਂ ਹੁਣੀ ਬੰਦ ਕਰਨ ਨਾਲੋਂ ਮੈਂ ਹੌਲੀ ਹੌਲੀ ਮੈਂ ਕਰ ਦੂੰਗਾ ਬੰਦ ਮਹੀਨੇ ਦੇ ਵਿੱਚ ਹੀ, ਪਰ ਮੈਂ ਐਵਰੀ ਵੀਕ ਥੋੜੀ ਘਟਾਉਂਗਾ। ਫਿਰ ਮੇਰੇ ਜੀਵ ਨੂੰ ਵੀ ਨਹੀਂ ਪਤਾ ਲੱਗਣਾ ਵੀ ਇਹ ਤਾਂ ਘੱਟ ਖਾ ਰਿਹਾ, ਤੇ ਉਹਦੇ ਨਾਲ ਮੈਂ ਪੱਕਾ ਹੀ ਹਟ ਜਾਊਂਗਾ। ਗ੍ਰੈਜੂਅਲ ਸਮਾਲ ਸਸਟੇਨੇਬਲ ਚੇਂਜਸ, ਦੈਟਸ ਦ ਬੈਸਟ ਥਿੰਗ। ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਥੈਂਕਸ। ਹੁਣ ਆਪਾਂ ਕਿਉਂਕਿ ਮੈਂ ਵਕੇਸ਼ਨ ਤੇ ਜਾਣਾ, ਹੁਣ ਆਪਾਂ ਮਾਰਚ 12 ਨੂੰ 12 ਮਾਰਚ ਨੂੰ ਮਿਲਾਂਗੇ ਤੇ ਹੋਪਫੁਲੀ ਉਦੋਂ ਤੱਕ ਸਾਰਾ ਨਾਲੇ ਮੌਸਮ ਵੀ ਠੀਕ ਹੋ ਜਾਊਗਾ ਤੇ ਆਪਾਂ ਕਿਸੇ ਹੋਰ ਟਾਪਿਕ ਤੇ ਗੱਲ ਕਰਾਂਗੇ। ਤੇ ਅੱਜ ਦੇ ਲਈ ਤੇ ਜੋ ਵੀ ਤੁਸੀਂ ਪਿੱਛੇ ਪ੍ਰੋਗਰਾਮ ਕੀਤੇ ਨੇ, ਸਾਡੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਬਹੁਤ ਫਾਇਦਾ ਹੋਇਆ। ਮੈਨੂੰ ਟੈਕਸਟ ਵੀ ਬਹੁਤ ਆਉਂਦੇ ਨੇ, ਪਾਕਿਸਤਾਨ ਤੋਂ, ਦੁਬਈ ਤੋਂ ਵੀ ਆਉਂਦੇ ਨੇ। ਬੇਸ਼ੱਕ ਕਈ ਵਾਰੀ ਮੈਨੂੰ ਉਰਦੂ ਤਾਂ ਪੜ੍ਹਨੀ ਨਹੀਂ ਆਉਂਦੀ, ਪਰ ਉਹਨਾਂ ਨੂੰ ਹੁੰਦਾ ਵੀ ਸ਼ਾਇਦ ਮੈਨੂੰ ਆਉਂਦੀ ਹੈ। ਸੋ ਉਹਨਾਂ ਦੇ ਜੋ ਮੈਂ ਕਿਸੇ ਤੋਂ ਪੜ੍ਹਾਉਣਾ ਵੀ ਦਾ ਮਤਲਬ ਕੀ ਹੈ, ਉਹ ਬੜੇ ਰਾਦਰ ਬਹੁਤ ਐਪਰੀਸ਼ੀਏਟ ਕਰਦੇ। ਤੁਸੀਂ ਬੜੀ ਸੇਵਾ ਕਰਦੇ ਹੋ। ਇਹ ਗੱਲ ਬਟਰਿੰਗ ਨਹੀਂ ਹੈ, ਫੈਕਟਸ ਹੈ, ਕਿਉਂਕਿ ਇਹਦੇ ਪਿੱਛੇ ਕੋਈ ਮੋਟਿਵ ਨਹੀਂ ਹੈ ਕਿ ਕੋਈ ਪੇਸ਼ੈਂਟ ਲਾਉਣੇ ਨੇ ਜਾਂ ਕੋਈ ਪੈਸੇ ਬਣਾਉਣੇ ਨੇ। ਪੈਸੇ ਤਾਂ ਰੱਬ ਦੀ ਕਿਰਪਾ ਨਾਲ ਪਹਿਲਾਂ ਹੀ ਬਹੁਤ ਨੇ, ਮੁੱਕਦੇ ਨਹੀਂ ਹੈ ਜ਼ਿੰਦਗੀ ਦੇ ਵਿੱਚ। ਸੋ ਪੈਸੇ ਪੂਸੇ ਵਾਲੀ ਕੋਈ ਨਹੀਂ। ਜਿਹੜੀਆਂ ਸਾਡੀਆਂ ਨੀਤਾਂ ਨੇ, ਸਾਡੀ ਜਿਹੜੀ ਥਿੰਕਿੰਗ ਹੈ, ਇਹ ਲੋਕ ਸੋਚਣ, ਪਰ ਸੋਚਣ ਜਿਹੜਾ ਦੇਖਣ ਵਾਲਾ, ਵਾਚ ਕਰਨ ਵਾਲਾ ਉਹ ਸਾਡੇ ਅੰਦਰ ਹੈ। ਸਾਡਾ ਪਰਮਾਤਮਾ ਹੈ, ਅੱਲਾ ਵਾਹਿਗੁਰੂ ਹੈ, ਉਹਨੂੰ ਪਤਾ ਸਾਡੀ ਇੰਟੈਂਸ਼ਨਸ ਕੀ ਹੈ, ਸਾਡੀ ਨੀਤਾਂ ਕੀ ਨੇ। ਸੋ ਮੈਂ ਤੁਹਾਡਾ ਬਸ ਥੈਂਕਸ ਕਰਦਾ। ਫਿਰ ਆਪਾਂ 12 ਮਾਰਚ ਨੂੰ ਮਿਲਾਂਗੇ। ਥੈਂਕ ਯੂ ਡਾਕਟਰ ਸਾਹਿਬ। ਹਾਂਜੀ, ਥੈਂਕ ਯੂ। ਮੈਂ ਇੱਕ ਚੀਜ਼ ਕਹਿਣਾ ਚਾਹਨਾ, ਜਸਟ ਲਾਈਕ 30 seconds, ਹਾਂਜੀ is like if you're listening to the program, maybe ਤੁਸੀਂ 1 second, because ਤੁਸੀਂ most likely you have access to internet, ਤੁਸੀਂ internet ਤੇ ਜਾ ਕੇ you can go on the internet and just Google what is my BMI, and then you'll know am I overweight or normal weight. And if you're and then next thing you can Google is ਮੈਨੂੰ calories ਇੱਕ ਦਿਨ ਦੇ ਕਿੰਨੇ ਚਾਹੀਦੇ ਆ, what's my daily calorie count. And then from there you'll get an idea, and next step you can go see like a dietitian or nutritionist or your family doctor, and then you can change your life for the better if you're overweight. ਹਾਂਜੀ, ਬਿਲਕੁਲ ਠੀਕ ਹੈ। ਸੋ ਥੈਂਕ ਯੂ ਵੈਰੀ ਮਚ ਡਾਕਟਰ ਸਾਹਿਬ। Thank you. ਸੋ ਪਿਆਰੇ ਦਰਸ਼ਕੋ, ਇਹ ਸੀ ਡਾਕਟਰ ਅੰਕੁਸ਼ ਗੋਇਲ, ਜਿਹੜੇ ਕਿ BNC ਮੈਡੀਕਲ ਸੈਂਟਰ ਤੋਂ ਸੀਗੇ। ਬਰੈਂਪਟਨ ਦੇ ਵਿੱਚ ਮੈਡੀਕਲ ਸੈਂਟਰ ਹੈ, ਅਰਜੈਂਟ ਕੇਅਰ ਆਪਣਾ, ਉੱਥੋਂ ਨੇ। ਸੋ there is a sound disturb. ਸੋ ਹੁਣ ਜਿਹੜਾ ਆਪਾਂ ਪ੍ਰੋਗਰਾਮ ਹੈ, ਜਿੰਨਾ ਵੀ ਸਮਾਂ ਬਚਦਾ ਹੈ ਅੱਜ ਦਾ, ਉਹ ਆਪਾਂ ਕੋਈ ਸਪਿਰਿਚੁਅਲ ਟੌਪਿਕ ਤੇ ਡਿਸਕਸ ਕਰਾਂਗੇ, ਜਨਰਲ ਗੱਲ ਕਰਾਂਗੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਅੱਜ ਦਾ ਸਾਡਾ ਜਿਹੜਾ ਟੌਪਿਕ ਆਪਾਂ ਇਸ ਗੱਲ ਤੇ ਡਿਸਕਸ ਕਰਦੇ ਹਾਂ ਕਿ ਅਸੀਂ ਇਸ ਦੁਨੀਆ ਦੇ ਵਿੱਚ ਲੈਣ ਕੀ ਆਏ ਹਾਂ, ਸਾਡਾ ਜ਼ਿੰਦਗੀ ਦਾ ਪਰਪਸ ਕੀ ਹੈ। ਕਿ ਜਦੋਂ ਅਸੀਂ ਮਾਂ ਦੇ ਪੇਟ ਚੋਂ ਬਾਹਰ ਆ ਗਏ, ਰੋਣੇ ਆ, ਪੇਟਦੇ ਆ, ਫਿਰ ਰੁੜਦੇ ਤੁਰਨ ਲੱਗ ਜਾਂਦੇ। ਸਕੂਲ ਗਏ, ਪ੍ਰਾਇਮਰੀ ਸਕੂਲ ਗਏ, ਫਿਰ ਹਾਈ ਸਕੂਲ ਗਏ, ਫਿਰ ਕਾਲਜ ਯੂਨੀਵਰਸਿਟੀ ਚਲੇ ਗਏ, ਨੌਕਰੀ ਲੱਗ ਗਈ, ਵਿਆਹ ਹੋ ਗਿਆ, ਅੱਗੇ ਫਿਰ ਨਿਆਣੇ ਹੋ ਗਏ, ਉਹਨਾਂ ਨੂੰ ਪਾਲਿਆ, ਫਿਰ ਬਾਬੇ ਦਾਦੇ ਬਣ ਗਏ, ਤੇ ਅਖੀਰ ਦੇ ਵਿੱਚ ਰਾਮ ਨਾਮ ਸੱਤ ਹੈ, ਡੱਬੇ 'ਚ ਬੰਦ ਕੀਤੇ ਤੇ ਤੁਰ ਗਏ। ਫਿਰ ਸਾਡਾ ਜ਼ਿੰਦਗੀ ਦਾ ਪਰਪਸ ਕੀ ਹੈ? ਵਟ ਇਜ਼ ਦਾ ਸਮਮ ਬੋਨਮ ਆਫ ਆਵਰ ਲਾਈਫ? ਜ਼ਿੰਦਗੀ ਦਾ ਅਲਟੀਮੇਟ ਗੋਲ ਕੀ ਹੈ? ਕੀ ਪੈਸੇ ਕਮਾਉਣਾ, ਕੀ ਬੱਚੇ ਪਾਲਣਾ, ਕੀ ਪਾਵਰ ਲੈਣੀ ਹੈ, ਕੀ ਸਾਡਾ ਜ਼ਿੰਦਗੀ ਦਾ ਉਦੇਸ਼ ਹੈ? ਦੇਖੋ, ਇਹਨੂੰ ਹੁਣ ਲੰਬੀ ਚੌੜੀ ਗੱਲ ਕਰਨ, ਸਿੰਪਲ ਤਰੀਕੇ ਨਾਲ ਕਹੀਏ ਕਿ ਦੁਨੀਆ ਦਾ ਜਿਹੜਾ ਵੀ ਬੰਦਾ ਹੈ
ਉਹਦਾ ਇੱਕ ਖੁਆਇਸ਼ ਹੈ, ਇੱਕ ਉਹਦਾ ਏਮ ਹੈ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਖੁਸ਼ੀ ਮਿਲੇ। ਦਾ ਹੈਪੀਨੈਸ ਇਜ਼ ਦਾ ਹਾਈਐਸਟ ਮੋਰਲ ਅਥਾਰਟੀ, ਕਿ ਵੱਧ ਤੋਂ ਵੱਧ ਮੈਨੂੰ ਖੁਸ਼ੀ ਮਿਲੇ, ਜਿੱਥੋਂ ਵੀ ਮਿਲਦੀ ਆ ਖੁਸ਼ੀ ਮਿਲੇ, ਤੇ ਮੈਨੂੰ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਨਾ ਆਉਣ, ਮੁਸੀਬਤਾਂ ਨਾ ਆਉਣ, ਟੈਨਸ਼ਨਸ ਨਾ ਆਉਣ, ਚਿੰਤਾਵਾਂ ਨਾ ਆਉਣ। ਸੋ ਉਹ ਖੁਸ਼ੀ ਨੂੰ ਪ੍ਰਾਪਤ ਕਰਨ ਲਈ ਤੇ ਦੁੱਖਾਂ ਤੋਂ ਬਚਣ ਲਈ, ਚਿੰਤਾਵਾਂ ਤੋਂ ਬਚਣ ਦੇ ਲਈ ਅਸੀਂ ਕੀ ਕਰਦੇ ਹਾਂ? ਬਹੁਤੀ ਦੁਨੀਆ, ਰਾਦਰ ਜਦੋਂ ਮੈਂ ਬਹੁਤੀ ਕਹਿੰਦਾ 99% ਜਿਹੜੀ ਦੁਨੀਆ ਹੈ ਉਹ ਦੁੱਖਾਂ ਤੋਂ ਬਚਣ ਲਈ ਤੇ ਖੁਸ਼ੀ ਨੂੰ ਲੱਭਣ ਦੇ ਲਈ ਕੀ ਕਰਦੀ ਹੈ ਕਿ ਉਹ ਪੈਸੇ ਦੇ ਮਗਰ ਭੱਜਦੀ ਹੈ, ਕਿ ਜਿੰਨਾ ਜ਼ਿਆਦਾ ਸਾਡੇ ਕੋਲ ਪੈਸਾ ਹੋਊਗਾ ਫਿਰ ਸਾਡੇ ਕੋਲ ਮਹਿੰਗੀਆਂ ਕਾਰਾਂ ਹੋ ਜਾਣਗੀਆਂ, ਵੱਡੀਆਂ ਕੋਠੀਆਂ ਹੋ ਜਾਣਗੇ, ਫਾਰਮ ਹਾਊਸ ਹੋ ਜਾਣਗੇ, 5-4 ਬਿਜ਼ਨਸ ਹੋ ਜਾਣਗੇ। ਪਰ ਤੁਸੀਂ ਦੇਖ ਲਓ, ਕੋਈ ਵੀ ਬੰਦਾ, ਤੁਸੀਂ ਆਪਣੇ ਆਲੇ ਦੁਆਲੇ ਰਿਸ਼ਤੇਦਾਰ ਕੋਈ ਦੇਸ਼ ਦੇ ਵਿੱਚ ਦੇਖ ਲਓ, ਕਦੇ ਵੀ ਇਨਸਾਨ ਨੂੰ ਜਿੰਨਾ ਮਰਜ਼ੀ ਪੈਸਾ ਆ ਜੇ ਉਹਦੇ ਨਾਲ ਖੁਸ਼ੀ ਨਹੀਂ ਮਿਲਦੀ। ਜਿੰਨਾ ਪੈਸਾ ਹੁੰਦਾ, ਕਈ ਵਾਰ ਤਾਂ ਰਾਤ ਨੂੰ ਨੀਂਦਾਂ ਨਹੀਂ ਆਉਂਦੀਆਂ, ਅਸੀਂ ਰਾਤ ਨੂੰ ਚੂਰਨ ਦੀਆਂ ਗੋਲੀਆਂ ਖਾ ਕੇ ਤੇ ਕੈਪਸੂਲ ਲੈ ਕੇ ਸੌਂਦੇ ਹਾਂ, ਹਾਲਾਂਕਿ ਸਾਡੇ ਸੌਣ ਦੇ ਜਿਹੜੇ ਗੱਦੇ ਹੁੰਦੇ ਨੇ 18-18, 20-20 ਇੰਚ ਹੁੰਦੇ ਨੇ, 에ਅਰ ਕੰਡੀਸ਼ਨ ਕਮਰੇ ਵੀ ਲੱਗੇ ਹੁੰਦੇ ਨੇ। ਸੋ ਪੈਸੇ ਨਾਲ ਕਦੇ ਵੀ ਇਨਸਾਨ ਨੂੰ ਖੁਸ਼ੀ ਨਹੀਂ ਆਉਂਦੀ। ਦੇਖਣ ਨੂੰ ਲੱਗਦਾ ਵੀ ਵੱਡੀ ਸਾਰੀ ਕਾਰ 'ਚ, ਵੱਡੀ ਸਾਰੀ ਕੋਠੀ 'ਚ 2-4 ਨੌਕਰ ਨੇ, ਪਰ ਜੇ ਤੁਸੀਂ ਉਹਨੂੰ ਠੰਡੇ ਦਿਲ ਨਾਲ ਉਹਦੇ ਨਾਲ ਮਿਲੋ ਤਾਂ ਤੁਸੀਂ ਦੇਖੋਗੇ ਕਿ ਜਿਸ ਤਰ੍ਹਾਂ ਸਾਡੇ ਫੋੜੇ ਦੇ ਵਿੱਚੋਂ ਪਸ ਨਿਕਲਦੀ ਹੈ ਨਾ, ਇਸ ਤਰ੍ਹਾਂ ਉਹਨਾਂ ਦੇ ਦੁੱਖ ਹੁੰਦੇ ਨੇ। ਫਿਰ ਕਈ ਵਾਰ ਸਾਨੂੰ ਪਾਵਰ ਤੋਂ ਮਹਿਸੂਸ ਹੁੰਦਾ ਕਿ ਜੇ ਮੈਂ ਵੱਡਾ ਹੀ ਸਾਰੀ ਮੇਰੇ ਕੋਲ ਪਾਵਰ ਆ ਜੇ, ਕੋਈ ਕਾਉਂਸਲਰ ਬਣ ਜਾ, ਰੀਜਨਲ ਕਾਉਂਸਲਰ ਬਣ ਜਾ, ਮੇਅਰ ਬਣ ਜਾ, MPP ਬਣ ਜਾ, ਮਿਨਿਸਟਰ ਬਣ ਜਾ, ਪ੍ਰਾਈਮ ਮਿਨਿਸਟਰ ਬਣ ਜਾ, ਤੇ ਫੇਰ ਪਾਵਰ ਹੋ ਜੂਗੀ। ਦੇਖ ਲਓ, ਸਦਾਮ ਹੁਸੈਨ ਦੀ ਐਗਜ਼ਾਮਪਲ ਲੈ ਲਓ, ਬੇਨਜ਼ੀਰ ਭੁੱਟੋ ਦੀ ਐਗਜ਼ਾਮਪਲ ਲੈ ਲਓ, ਇੰਦਰਾ ਗਾਂਧੀ ਦੀ ਐਗਜ਼ਾਮਪਲ ਲੈ ਲਓ, ਜਿਹੜੇ ਮਰਜ਼ੀ ਤੁਸੀਂ ਦੇਸ਼ ਦੇ ਲੈ ਲਓ। ਪਾਵਰ ਜਿੰਨਾ ਚਿਰ ਹੁੰਦੀ ਹੈ ਇਹ ਉਸ ਠੀਕ ਹੈ ਵੀ ਸਾਡੀਆਂ ਅਖਬਾਰਾਂ 'ਚ ਫੋਟੋਆਂ ਆਉਂਦੀਆਂ ਨੇ, ਟੀਵੀ ਤੇ ਸਾਡੇ ਗੁਣਗਾਨ ਗਾਉਂਦੇ ਨੇ, ਲੋਕ ਸਾਡੇ ਜੈ-ਜੈਕਾਰ ਕਰਦੇ ਨੇ, ਫੁੱਲਾਂ ਦੇ ਹਾਰ ਪਾਉਂਦੇ ਨੇ, ਪਰ ਜਦੋਂ ਪਾਵਰ ਨਹੀਂ ਜਾਂਦੀ, ਪਾਵਰ ਤਾਂ ਕੁਰਸੀ ਹਮੇਸ਼ਾ ਤਾਂ ਰਹਿੰਦੀ ਨਹੀਂ, ਜਦੋਂ ਪਾਵਰ ਨਹੀਂ ਜਾਂਦੀ ਤੇ ਲੋਕ ਸਾਨੂੰ ਪੁੱਛਦੇ ਨਹੀਂ, ਫਿਰ ਅਸੀਂ ਦੇਖਦੇ ਹਾਂ ਮੇਰੀ ਤਾਂ ਫੋਟੋ ਨਹੀਂ ਆਈ, ਮੇਰੀ ਹੋਰ ਨਹੀਂ ਆਈ। ਉਹ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੈ ਕੇ ਆਉਂਦੀਆਂ। ਕਈ ਵਾਰੀ ਪਾਵਰ ਮਿਸਯੂਜ਼ ਹੁੰਦੀ ਹੈ, ਕਰਪਸ਼ਨ ਦੇ ਕੇਸ ਲੱਗਦੇ ਨੇ, ਜਿਹੜੇ ਬੰਦੇ ਸਾਨੂੰ ਪੁਲਿਸ ਵਾਲੇ ਸਲਾਮ ਮਾਰਦੇ ਸੀ ਉਹ ਚੱਕ ਕੇ ਸਾਨੂੰ ਜੇਲ੍ਹਾਂ 'ਚ ਬੰਦ ਕਰ ਦਿੰਦੇ ਨੇ, ਕਈ ਵਾਰੀ ਨਾਲੀਆਂ 'ਚੋਂ ਕੱਢ ਕੇ ਸਾਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਫਿਰ ਦੇਖ ਲਓ, ਸਾਨੂੰ ਖਾਣ ਪੀਣ 'ਚੋਂ ਲੱਗਦੀ ਹੈ ਵੀ ਸਾਨੂੰ ਬੜੀ ਖੁਸ਼ੀ ਹੋਊਗੀ ਜਦੋਂ ਸ਼ਾਮ ਨੂੰ ਠੰਡੀ ਬਰਫ਼ ਦੇ ਵਿੱਚ ਕਿੰਨੇ ਪਾ ਕੇ 20 ਰੁਪਈਆਂ ਦੇ ਨਾਲ ਮੁਰਗੇ ਦੀਆਂ ਲੱਤਾਂ ਮਰੋੜਦੇ ਆ, ਚਿਕਨ ਮਰੋੜਦੇ ਆ, ਛੋਟੇ ਚੂਚੇ ਖਾਂਦੇ ਆ ਤੇ ਡਾਂਸ ਕਰਦੇ ਆ, ਸਾਨੂੰ ਲੱਗਦਾ ਬੜਾ ਹੀ ਮਜ਼ਾ ਆ ਗਿਆ। ਸਵੇਰੇ ਦੇਖ ਲਓ ਬਾਉਂਟਿੰਗ ਕਰਦੇ ਆ, ਤੇ ਜੇ ਕਿਤੇ ਉਹ ਦਾਰੂ ਪੀ ਕੇ ਕਿਸੇ ਨਾਲ ਉੱਚਾ ਨੀਵਾਂ ਬੋਲਿਆ ਜਾਵੇ ਤੇ ਅਗਲਾ 911 ਕਾਲ ਕਰ ਲੈਂਦਾ, ਪੁਲਿਸ ਵਾਲੇ ਸਾਡੀਆਂ ਬਾਹਾਂ ਫੜ ਕੇ ਕਾਰ 'ਚ ਬੰਨ੍ਹ ਕੇ ਲੈਂਦੇ, ਫਿਰ ਸਾਨੂੰ ਸਵੇਰੇ ਹੋਸ਼ ਆਉਂਦੀ ਹੈ। ਕਈ ਵਾਰੀ ਦਾਰੂ ਪੀ ਕੇ ਉੱਚਾ ਨੀਵਾਂ ਬੋਲਿਆ ਜਾਂਦਾ, ਫਿਰ ਥੱਪੜੋ ਥੱਪੜੀ ਹੁੰਦੀ ਹੈ। ਫਿਰ ਕਈ ਵਾਰੀ ਦੇਖਿਆ, ਪ੍ਰੈਕਟੀਕਲ ਗੱਲਾਂ ਨੇ ਇਹ ਗੱਲ, ਹਾਂਜੀ। ਇਹ ਸਾਨੂੰ ਖੁਸ਼ੀ ਕਦੇ ਖਾ ਪੀ ਕੇ ਨਹੀਂ ਮਿਲਦੀ, ਇਹਦੇ ਨਾਲ ਸਾਨੂੰ ਕੋਈ ਬਿਮਾਰੀਆਂ ਲੱਗਦੀਆਂ ਨੇ ਹੋਰ ਤਰ੍ਹਾਂ ਦੀਆਂ। ਫਿਰ ਤੁਸੀਂ ਦੇਖ ਲਓ, ਕਈ ਵਾਰ ਅਸੀਂ ਸੋਸ਼ਲ ਇੰਪੋਰਟੈਂਸ ਦੇ ਵਿੱਚੋਂ ਖੁਸ਼ੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜੇ ਸਾਡੇ ਲੋਕ ਵਾਹ ਜੈ ਜੈਕਾਰ ਕਰਦੇ ਨੇ, ਕੋਈ ਪੰਡਿਤ ਜੀ ਬਣ ਜਾਂਦਾ, ਕੋਈ ਭਾਈ ਜੀ ਬਣ ਜਾਂਦਾ, ਕੋਈ ਸੰਤ ਮਹਾਤਮਾ ਬਣ ਜਾਂਦਾ, ਲੋਕ ਪੈਰੀ ਹੱਥ ਲਾਉਂਦੇ ਨੇ ਵੀ ਫੇਰ ਖੁਸ਼ੀ ਹੋ ਜੂਗੀ, ਕਿਉਂਕਿ ਮਿਹਨਤ ਅਸੀਂ ਕੀਤੀ ਨਹੀਂ। ਪੜ੍ਹ ਪੰਡਿਤ ਔਰਾਂ ਸਮਝਾਏ, ਘਰ ਜਲਤੇ ਕੀ ਖਬਰ ਨਾ ਪਾਏ। ਸੋ ਲੋਕਾਂ ਨੂੰ ਸਮਝਾਈ ਜਾਂਦੇ ਆ, ਪਰ ਆਪਣੇ ਪ੍ਰੈਕਟੀਕਲ ਕਰਦੇ ਨਹੀਂ, ਆਪ ਉਹੀ ਹੇਰਾ ਫੇਰੀਆਂ, ਝੂਠ ਫਰੇਬ, ਸੈਕਸ ਕਰੀ ਜਾਂਦੇ ਆ, ਤੇ ਇੱਕ ਨਾ ਇੱਕ ਦਿਨ ਕਹਿੰਦੇ ਨੇ ਰੱਬ ਦੇ ਜਿਹੜਾ ਹੱਥ ਹੈ ਬੜੇ ਲੰਬੇ ਨੇ, ਜਦੋਂ ਫਸ ਜਾਂਦੇ ਆ ਫਿਰ ਜਿਹੜੇ ਲੋਕ ਸਾਡੀ ਇੱਜ਼ਤ ਕਰਦੇ ਨੇ ਸਾਨੂੰ ਨਫ਼ਰਤ ਕਰਦੇ ਨੇ, ਫਿਰ ਖੁਸ਼ੀ ਤਾਂ ਸਾਨੂੰ ਉੱਥੋਂ ਵੀ ਨਹੀਂ ਮਿਲੀ। ਸੋ ਇਸ ਕਰਕੇ ਖੁਸ਼ੀ ਮਿਲਦੀ ਕਿਉਂ ਨਹੀਂ ਕਿਸੇ ਨੂੰ ਵੀ, ਚਾਹੇ ਅਸੀਂ ਕਈ ਵਾਰੀ ਪਹਾੜਾਂ 'ਚ ਜਾਂਦੇ ਹਾਂ, ਕਈ ਵਾਰੀ ਪਾਣੀਆਂ 'ਚ ਜਾਂਦੇ ਹਾਂ, ਕਈ ਵਾਰੀ ਸਮੁੰਦਰਾਂ 'ਚ ਜਾਂਦੇ ਹਾਂ, ਕਈ ਵਾਰੀ ਜੰਗਲਾਂ 'ਚ ਜਾਂਦੇ ਹਾਂ, ਕਈ ਵਾਰੀ ਵਰਤ ਰੱਖਦੇ ਹਾਂ, ਕਈ ਵਾਰੀ ਜੋਤਾਂ ਜਗਾਉਂਦੇ ਹਾਂ, ਕਈ ਵਾਰੀ ਦਿਨ ਰਾਤ ਕਰਦੇ ਹਾਂ। ਸੋ ਸਾਨੂੰ ਪਰਮਾਨੈਂਟ ਖੁਸ਼ੀ ਨਹੀਂ ਮਿਲਦੀ। ਪਰਮਾਨੈਂਟ ਖੁਸ਼ੀ ਇਸ ਕਰਕੇ ਨਹੀਂ ਮਿਲਦੀ ਕਿ ਜਿਵੇਂ ਕਿ ਕਬੀਰ ਸਾਹਿਬ ਨੇ ਕਿਹਾ ਸੀ, ਵਸਤੂ ਕਹੀਂ ਢੂੰढे कहीं कि बेदावे हाथ, कहो कबीर तब पाइए जब भेदी लीजिए साथ, भेदी लिया साथ का दीन बस्त लिखाए, कोट जन्म का पंध था पल में पहुंचा जाए। कि चीज किते पई है, ਲੱਭਦੇ ਅਸੀਂ ਕਿਸ ਤਰ੍ਹਾਂ, ਉਹ ਕਿਤੇ ਹੋਰ ਆ, ਸਾਨੂੰ ਉੱਥੋਂ ਕਿਵੇਂ ਲੱਭੂਗੀ। ਜਿਸ ਤਰ੍ਹਾਂ ਕਸਤੂਰੀ ਜਿਹੜੀ ਹੁੰਦੀ ਆ ਉਹ ਹਿਰਨ ਦੀ ਨਾਭੀ 'ਚ ਹੁੰਦੀ ਹੈ, ਉਹਨੂੰ ਸਮੈਲ ਆਉਂਦੀ ਹੈ, ਹੁੰਦੀ ਤਾਂ ਉਹਦੇ ਅੰਦਰ ਹੈ, ਉਹ ਜੰਗਲਾਂ ਵਿੱਚ ਘਾਹ ਨੂੰ ਸੁੰਘਦਾ ਫਿਰਦਾ ਹੈ। ਇਸੇ ਤਰ੍ਹਾਂ ਕਿਸੇ ਨੇ ਕਹਿਣਾ, ਕਿਉਂ ਭਟਕता फिर रहा तू ऐ तलाशे यार में, रास्ता शह रग में है दिल भर पे जाने के लिए। कि इधर उधर भटकन की लोड़ नहीं है, ਜਿਹੜੀ ਉਹ ਅੰਦਰ परमात्मा बैठा, ਜਿਹੜੀ ਸਾਡੀ ਅਸਲੀ ਖੁਸ਼ੀ ਹੈ ਉਹ ਸਾਡੇ ਅੰਦਰ ਹੈ। ਹਾਂਜੀ, ਸੋ ਇਸੇ ਕਰਕੇ ਕਿਹਾ ਨਾ, ਸਾਹਿਬ ਕਿਆ करे साहिब तेरे पास, वायर यू क्राइंग ओ लॉर्ड द लॉर्ड इज राइट देयर विद इन यू।
ਕਿ ਪ੍ਰਮਾਤਮਾ ਤੇਰੇ ਅੰਦਰ ਆ, ਅਸੀਂ ਉਹਨੂੰ ਬਾਹਰੋਂ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਕਿਉਂਕਿ ਜਿੰਨੇ ਵੀ ਦੁਨੀਆ ਵਿੱਚ ਸੰਤ ਮਹਾਤਮਾ ਰਿਸ਼ੀ ਮੁਨੀ ਪੀਰ ਪੈਗੰਬਰ ਆਏ, ਚਾਹੇ ਉਹ ਰਾਮਚੰਦਰ ਜੀ ਦੇ ਰੂਪ ਚ ਆਏ, ਚਾਹੇ ਕ੍ਰਿਸ਼ਨ ਜੀ ਦੇ ਰੂਪ ਚ ਆਏ, ਚਾਹੇ ਮੁਹੰਮਦ ਸਾਹਿਬ ਦੇ ਰੂਪ ਚ ਆਏ, ਜੀਸਸ ਕ੍ਰਾਈਸਟ ਦੇ ਰੂਪ ਚ ਆਏ, ਗੁਰੂ ਨਾਨਕ ਸਾਹਿਬ ਦੇ ਰੂਪ ਚ ਆਏ, ਕੀ ਮਤਲਬ ਹੈ ਕਿ ਜਦੋਂ ਉਹ ਆਏ ਸਾਡੇ ਵਰਗੇ ਸੀਗੇ, ਪਰ ਉਹਨਾਂ ਨੇ ਮਿਹਨਤ ਕਰਕੇ ਆਪਣਾ ਅੰਦਰਲਾ ਥਰਡ ਆਈ, ਸਿੰਗਲ ਆਈ, ਸ਼ਿਵ ਨੇਤਰ ਖੋਲ ਲਏ ਤੇ ਉਹਨਾਂ ਨੂੰ ਅੰਦਰਲਾ ਗਿਆਨ ਹੋ ਗਿਆ ਵੀ ਪਰਮਾਤਮਾ ਤਾਂ ਸਾਡੇ ਅੰਦਰ ਆ, ਵੀ ਆਰ ਦ ਪੋਟੈਂਸ਼ੀਅਲ ਗॉड, ਇਹੀ ਕਿਹਾ ਜਾਂਦਾ। ਤੇ ਜਦੋਂ ਉਹਨਾਂ ਨੇ ਦੇਖ ਲਿਆ ਤਾਂ ਉਹ ਲੋਕਾਂ ਨੂੰ ਸਮਝਾਉਣ ਲਈ, ਜਿਸ ਤਰ੍ਹਾਂ ਦੇ ਉਸ ਵੇਲੇ ਦੇ ਲੋਕ ਸੀਗੇ, ਉਹਨਾਂ ਨੇ ਸਾਨੂੰ ਐਗਜ਼ਾਮਪਲਾਂ ਬਾਹਰੋਂ ਦੇ ਕੇ ਸਮਝਾਈਆਂ। ਜਿਸ ਤਰ੍ਹਾਂ ਸਾਨੂੰ ਕਹਿੰਦੇ ਨੇ ਵੀ ਅਸੀਂ ਮੰਦਿਰ 'ਚ ਜਾਂਦੇ ਹਾਂ, ਗੁਰਦੁਆਰਾ ਸਾਹਿਬ ਜਾਂਦੇ ਹਾਂ, ਚਰਚ 'ਚ ਕੈਂਡਲਾਂ ਹੁੰਦੀਆਂ, ਮੰਦਿਰ 'ਚ ਜੋਤ ਜਗਾਈ ਜਾਂਦੀ ਆ, ਘਰਾਂ ਦੇ ਵਿੱਚ ਵੀ ਅਸੀਂ ਸ਼ਾਮ ਨੂੰ ਜੋਤ ਜਗਾਉਂਦੇ ਹਾਂ, ਚਿਰਾਗ ਜਲਾਉਂਦੇ ਹਾਂ। ਉਹ ਕੀ ਮਤਲਬ ਹੈ? ਉਹਦਾ ਮਤਲਬ ਇਹ ਹੈ ਵੀ ਜਿੰਨੇ ਵੀ ਅਸੀਂ ਚਿਰਾਗ ਜਗਾਉਂਦੇ ਹਾਂ, ਜੋਤਾਂ ਜਗਾਉਂਦੇ ਹਾਂ, ਕਿਤੇ ਵੀ ਮੋਮਬੱਤੀਆਂ ਜਗਾਉਂਦੇ ਹਾਂ, ਉਹਨਾਂ ਨੂੰ ਸਾਰਿਆਂ ਨੂੰ ਇੱਕ ਤਾਂ ਬੱਤੀ ਦੀ ਲੋੜ ਪੈਂਦੀ ਹੈ, ਵਿਕ ਦੀ ਲੋੜ ਪੈਂਦੀ ਹੈ, ਤੇ ਨਾਲ ਨਾਲ ਸਾਨੂੰ ਦੀਵੇ ਦੀ, ਆਇਲ ਦੀ ਲੋੜ ਪੈਂਦੀ ਹੈ, ਤੇ ਤੇਲ ਦੀ ਲੋੜ ਪੈਂਦੀ ਹੈ। ਜੇ ਇਹਨਾਂ 'ਚ ਕੋਈ ਚੀਜ਼ ਨਾ ਰਹੇ ਜੋਤ ਬੁੱਝ ਜਾਂਦੀ ਹੈ। ਪਰ ਰਿਸ਼ੀ ਮੁਨੀ ਪੀਰ ਪੈਗੰਬਰ ਪੂਰਨ ਸੰਤ ਔਲੀਆ ਕਾਮਲ ਮੁਰਸ਼ਿਦ ਨੇ ਸਾਨੂੰ ਸਮਝਾਇਆ ਵੀ ਇਹ ਜਿਹੜੀ ਜੋਤ ਹੈ ਸਾਡੇ ਇੱਥੇ ਥਰਡ ਆਈ ਤੇ ਹੈ, ਮਿਹਨਤ ਕਰਨ ਦੀ ਲੋੜ ਹੈ। ਜਦੋਂ ਅਸੀਂ ਅੰਦਰ ਜਾ ਕੇ ਉਸ ਜੋਤ ਨੂੰ ਦੇਖਦੇ ਹਾਂ, ਇਫ दाई आई बी सिंगल दाई होल बॉडी शैल बी फुल ऑफ लाइट, जीसस क्राइस्ट ਨੇ ਬਾਈਬਲ ਦੇ ਅੰਦਰ ਕਿਹਾ ਕਿ ਜਦੋਂ ਅਸੀਂ ਅੰਦਰ ਜਾ ਕੇ ਉਹ ਜੋਤ ਨੂੰ ਦੇਖਦੇ ਹਾਂ, ਉਹ ਹਮੇਸ਼ਾ ਤੋਂ ਜਲਦੀ ਆ ਰਹੀ ਹੈ, ਉਹਨੂੰ ਨਾ ਕਿਸੇ ਤੇਲ ਦੀ ਲੋੜ ਹੈ, ਨਾ ਕਿਸੇ ਬੱਤੀ ਦੀ ਲੋੜ ਹੈ। ਜਦੋਂ ਅਸੀਂ ਉਸ ਲਾਈਟ ਦੇ ਦਰਸ਼ਨ ਕਰਦੇ ਹਾਂ, ਜਿਹਨੂੰ ਅਸੀਂ ਕਾਸਮਿਕ ਪਾਵਰ ਕਹਿੰਦੇ ਹਾਂ, ਜਿਹਨੂੰ ਅਸੀਂ ਪਰਮਾਤਮਾ, ਅੱਲਾ, ਵਾਹਿਗੁਰੂ, ਰਾਮ, ਰਹੀਮ, ਜੋ ਮਰਜ਼ੀ ਕਹਿ ਲਓ, ਉਹ ਅਸਲ ਇੱਕ ਤਾਕਤ ਦਾ ਨਾਮ ਹੈ। ਤੁਸੀਂ ਇਹ ਸੋਚੋ, ਜਦੋਂ ਅਸੀਂ ਗੁਰੂ ਨਾਨਕ ਸਾਹਿਬ ਦੀ ਗੱਲ ਕਰੀਏ, 1469 ਦੇ ਵਿੱਚ ਪੈਦਾ ਹੋਏ, ਉਸ ਤੋਂ ਪਹਿਲਾਂ ਪਰਮਾਤਮਾ ਨਹੀਂ ਸੀਗਾ। ਮੁਹੰਮਦ ਸਾਹਿਬ 1400-1500 ਸਾਲ ਪਹਿਲਾਂ ਹੋ ਗਏ, ਜੀਸਸ ਕ੍ਰਾਈਸਟ 2000 ਸਾਲ ਪਹਿਲਾਂ ਹੋ ਗਏ, ਰਾਮਚੰਦਰ ਜੀ, ਕ੍ਰਿਸ਼ਨ ਜੀ ਉਦੋਂ ਪਹਿਲਾਂ ਹੋਏ। ਇਹਦਾ ਮਤਲਬ ਉਦੋਂ ਪਹਿਲਾਂ ਪਰਮਾਤਮਾ ਨਹੀਂ ਸੀ? ਪਰਮਾਤਮਾ ਸੀ। ਫਿਰ ਪਰਮਾਤਮਾ ਹੈ ਕੀ? ਪਰਮਾਤਮਾ ਇੱਕ ਪਾਵਰ ਦਾ ਨਾਮ ਹੈ, ਜਿਹਦੇ ਵਿੱਚ ਲਾਈਟ ਵੀ ਹੈ ਤੇ ਸਾਊਂਡ ਵੀ ਹੈ, ਤੇ ਉਹ ਪਾਵਰ ਸਾਡੇ ਅੰਦਰ ਹੈ। ਦੇਖੋ ਜਿੰਨੀਆਂ ਵੀ ਸਾਰੀ ਕੁਝ, ਹੁਣ ਦੇਖੋ ਨਾ, ਸੂਰਜ ਅੱਗੇ ਸਾਨੂੰ ਨੌਲੇਜ ਨਹੀਂ ਸੀਗੀ, ਹੁਣ ਅਸੀਂ ਸੂਰਜ ਦੀ એનર્ਜੀ ਤੋਂ, ਸੂਰਜ ਦੀ ਪਾਵਰ ਦੇ ਉੱਤੋਂ ਕਿੰਨੀਆਂ ਗੱਡੀਆਂ ਚਲਾ ਰਹੇ ਹਾਂ, ਬਿਜਲੀਆਂ ਚਲਾ ਰਹੇ ਹਾਂ, ਮੋਟਰਾਂ ਚਲਾ ਰਹੇ ਹਾਂ, ਸਭ ਕੁਝ ਸਾਨੂੰ ਨੌਲੇਜ ਹੋ ਗਈ। ਇਸੇ ਤਰ੍ਹਾਂ ਹੀ ਸਾਨੂੰ ਪਹਿਲਾਂ ਨੌਲੇਜ ਨਹੀਂ ਸੀ, ਜਿਉਂ-ਜਿਉਂ ਅਸੀਂ ਮਿਹਨਤ ਕਰਦੇ ਹਾਂ ਸਾਨੂੰ ਨੌਲੇਜ ਹੋ ਜਾਂਦੀ ਹੈ। ਜਦੋਂ ਸਾਨੂੰ ਨੌਲੇਜ ਹੋ ਜਾਂਦੀ ਹੈ, ਫਿਰ ਸਾਨੂੰ ਉਹਦੇ ਵਿੱਚ ਪ੍ਰੂਫ ਦੱਬਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਸਾਨੂੰ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ। ਸੋ ਦੇਖ ਲਓ, ਜਿਸ ਤਰ੍ਹਾਂ ਅਸੀਂ ਦੁਨੀਆ ਦੇ ਵਿੱਚ ਬਾਹਰ ਮਿਹਨਤਾਂ ਕਰਦੇ ਹਾਂ, ਕੋਈ ਟੈਕਸਟਾਈਲ ਦੀ ਮਿਹਨਤ ਕਰਦਾ ਹੈ, ਕੋਈ IT ਦੀ ਮਿਹਨਤ ਕਰਦਾ, ਕੋਈ ਲਾਅ ਦੀ ਮਿਹਨਤ ਕਰਦਾ, ਕੋਈ ਮੈਡੀਕਲ ਦੀ ਮਿਹਨਤ ਕਰਦਾ, ਕੋਈ ਟੀਚਿੰਗ ਦੀ ਮਿਹਨਤ ਕਰਦਾ। ਸੋ ਉਹ ਜਿਹੜੀਆਂ ਬਾਹਰਲੀਆਂ ਲੈਬੋਰਟਰੀਜ਼ ਨੇ, ਉਹਨਾਂ ਦੇ ਟੀਚਰਸ ਨੇ ਜਿਹੜੇ ਉਹ ਐਕਸਪਰਟ ਨੇ, ਉਹਨਾਂ ਦੀ ਗਾਈਡੈਂਸ ਦੇ ਨਾਲ ਜਦੋਂ ਅਸੀਂ ਮਿਹਨਤਾਂ ਕਰਦੇ ਹਾਂ, ਸਾਨੂੰ ਬਾਹਰਲਾ ਗਿਆਨ ਪ੍ਰਾਪਤ ਹੁੰਦਾ, ਅਸੀਂ ਐਕਸਪਰਟ ਹੋ ਜਾਂਦੇ ਹਾਂ। ਇਸੇ ਤਰ੍ਹਾਂ ਜਿਹੜਾ ਅੰਦਰਲਾ ਗਿਆਨ ਹੈ, ਅੰਦਰਲਾ ਕਿਵੇਂ ਹੈ? ਜਿਹੜਾ ਸਰੀਰ ਤਾਂ ਇੱਥੇ ਹੀ ਰਹਿ ਜਾਂਦਾ, ਉੱਥੇ ਹੀ ਪਿਆ ਹੁੰਦਾ, ਸਾਰਾ ਸਰੀਰ ਉਨਾ ਹੀ ਹੁੰਦਾ, ਵਿੱਚੋਂ ਕੋਈ ਚੀਜ਼ ਨਿਕਲ ਜਾਂਦੇ, ਘਰ ਦੇ ਰੱਖਦੇ ਨੇ, ਫਟਾਫਟ ਅਸੀਂ ਅੱਗ ਦੇ ਸਪੁਰਦ ਕਰਦੇ ਹਾਂ, ਜ਼ਮੀਨ 'ਚ ਦਬਾ ਦਿੰਦੇ ਹਾਂ। ਉਹ ਜਿਹੜੀ ਚੀਜ਼ ਸਾਡੇ ਅੰਦਰ ਹੈ, ਉਹ ਲੱਭਣ ਦੇ ਲਈ, ਉਹਦੇ ਬਾਰੇ ਗਿਆਨ ਪ੍ਰਾਪਤ ਕਰਨ ਦੇ ਲਈ ਸਾਨੂੰ ਕਿਸੇ ਅਜਿਹੇ ਦੋਸਤ ਦੀ, ਟੀਚਰ ਦੀ, ਮੌਲੀਆ ਦੀ, ਪੂਰਨ ਸੰਤ ਦੀ ਲੋੜ ਹੈ, ਜਿਹਨੇ ਖੁਦ ਅੰਦਰ ਜਾ ਕੇ ਉਸ ਨੂੰ ਪ੍ਰਗਟ ਕਰ ਲਿਆ ਹੋਵੇ। ਜਦੋਂ ਅਸੀਂ ਉਹਦੀ ਗਾਈਡੈਂਸ ਦੇ ਮੁਤਾਬਕ ਚੱਲ ਕੇ ਉਹਦੇ ਉੱਤੇ ਅਮਲ ਕਰਦੇ ਹਾਂ, ਫਿਰ ਸਾਨੂੰ ਵੀ ਇੱਕ ਨਾ ਇੱਕ ਦਿਨ ਉਹ ਜਿਹੜੀ ਲਾਈਟ ਹੈ, ਉਹ ਜਿਹੜੀ ਹੈ ਸਾਊਂਡ ਹੈ, ਉਹਦੇ ਦਰਸ਼ਨ ਹੋ ਜਾਂਦੇ। ਸਾਨੂੰ ਫਿਰ ਪਤਾ ਲੱਗਦਾ ਵੀ ਇਹ ਹੈ ਕੀ ਚੀਜ਼ ਜਿਹਨੇ ਕਿ ਕੁੱਲ ਕਾਇਨਾਤ ਨੂੰ ਪੈਦਾ ਕੀਤਾ ਹੈ। ਸੋ ਇਸ ਕਰਕੇ ਖੁਸ਼ੀ ਉਦੋਂ ਹੀ ਆਊਗੀ ਜਦੋਂ ਅਸੀਂ ਵੈਨ ਵੀ ਗੋ ਵਿਦਿਨ। ਤੇ ਖੁਸ਼ੀ ਆਉਣ ਦੇ ਲਈ ਇਹ ਹੈ ਵੀ ਜਿਸ ਤਰ੍ਹਾਂ ਆਪਣੇ ਮੌਲਾਨਾ ਰੂਮ ਨੇ ਕਿਹਾ ਸੀ ਨਾ, ਨਹੀਂ ਸੌਰੀ, ਮੇਰੇ ਖਿਆਲ ਸ਼ਾਇਦ ਕਿਸੇ ਹੋਰ ਦੀ ਕੋਟੇਸ਼ਨ ਹੈ ਕਿ ਬੁੱਲੇ ਸ਼ਾਹ ਨੇ ਕਿਹਾ ਸੀ ਵੀ ਰੱਬ ਕਿੱਥੇ ਲੱਭੀ ਹੈ? ਬੁੱਲੇ ਸ਼ਾਹ ਉੱਥੇ ਗੰਢਿਆਂ ਦੀ, ਓਨੀਅਨ ਦੀ ਪਨੀਰੀ ਲਗਾ ਰਿਹਾ ਸੀਗਾ, ਵੀ ਪਨੀਰੀ ਤਾਂ ਮਤਲਬ ਇੱਕ ਥਾਂ ਤੋਂ ਪੱਟ ਕੇ ਦੂਜੀ ਥਾਂ ਤੇ ਲਾਉਣੀ, ਉੱਥੇ ਫਿਰ ਜਾ ਕੇ ਪਿਆਜ਼ ਲੱਗਦੇ ਨੇ। ਸੋ ਬੁੱਲੇ ਨੇ ਕਿਹਾ ਕਿ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਉੱਧਰੋਂ ਲਾਉਣਾ। ਯੂ ਹੈਵ ਟੂ detach yourself from the worldly things and attach yourself within। ਹੁਣ ਦੇਖੋ ਸਾਨੂੰ ਬਾਹਰ ਆਨੰਦ ਆਉਂਦਾ ਵੀ ਚਲੋ ਵੀ ਇੱਥੇ ਆਪਾਂ ਚਲੀ ਜਾਈਏ, ਦਿੱਲੀ ਚਲੇ ਜਾਈਏ, ਕੇਰਲਾ ਚਲੇ ਜਾਈਏ, ਦੁਬਈ ਚਲੇ ਜਾਈਏ, ਸਿੰਗਾਪੁਰ ਚਲੇ ਜਾਈਏ, ਕਿਤੇ ਚਲੇ ਜਾਈਏ, ਉਹ ਬਾਹਰਲੇ ਦੇ। ਦੇਖੋ ਅਸੀਂ ਕੱਲ ਸਾਡੀ ਜਿਹੜੀ ਹੈਗੀ, ਅਸੀਂ 6 ਵੀਕਾਂ ਦੀ ਜਾ ਰਹੇ ਹਾਂ, 5 ਦਿਨ ਹੋ ਗਏ, ਤੌਲੀਆ ਕਿਹੜਾ ਲੈ ਕੇ ਜਾਣਾ, ਕੱਪੜੇ ਕਿਹੜੇ ਲੈ ਕੇ ਜਾਣੇ, ਫਲਾਣੇ ਨੂੰ ਗਿਫਟ ਕਿਹੜੀ ਦੇਣੀ ਹੈ, ਬਰਸ਼ ਕਿਹੜਾ ਲੈਣਾ, ਟੁੱਥਪੇਸਟ ਕਿਹੜੀ ਪਾਉਣੀ ਹੈ, ਟੈਚੀ ਕਿਹੜੇ ਲਿਆਣੇ ਨੇ, ਕਿਹੜੇ ਕਦੋਂ ਊਬਰ ਤੇ ਜਾਣਾ, ਅੱਗੇ ਜਾ ਕੇ ਹੋਟਲ ਕਿਹੜਾ ਕਰਨਾ, ਹੋਟਲ ਦੇ ਕਿੰਨੇ ਰਾਤਾਂ ਰਹਿਣਾ, ਅੱਗੇ ਕਿਹੜੀ ਚੀਜ਼ਾਂ ਦੇਖਣੀਆਂ, ਕਿੰਨੀਆਂ ਲੰਬੀਆਂ ਸਕੀਮਾਂ ਬਣਾਉਣੀਆਂ ਸਿਰਫ 2 4 5 ਹਫ਼ਤਿਆਂ ਦੇ ਜਾਣ ਦੇ ਲਈ। ਜਿੱਥੇ ਅਸੀਂ ਪੱਕਾ ਹੀ ਜਾਣਾ, ਮੁੜ ਕੇ ਆਉਣਾ ਹੀ ਨਹੀਂ, ਉਹਦੀ ਕਦੇ ਤਿਆਰੀ ਕੀਤੀ ਹੈ? ਉਹਦੇ ਲਈ ਪਿੱਠ ਮਰੋੜੀ ਵਧੀਆ। ਜੇ ਕਿਸੇ ਨੂੰ ਕਹਿ ਵੀ ਤੇ ਉਹਨਾਂ ਵੀ ਮਰਨਾ, ਉਹ ਕਹਿੰਦਾ ਨਾ ਇਹੋ ਜਿਹੀ ਗੱਲ ਨਾ ਕਰਿਆ ਕਰ, ਮੌਤ ਦੀ ਤਾਂ ਗੱਲ ਹੀ ਨਾ ਕਰੋ, ਪਿੱਠ ਬਸ ਸੋਚੋ ਹੀ ਨਾ ਆਜੂ। ਸੋ ਉਹਦੇ ਵੀ ਤਿਆਰੀ ਕਰੋ ਨਾ।
ਜਦੋਂ ਅਸੀਂ ਤਿਆਰੀ ਕਰਦੇ ਹਾਂ, ਤਿਆਰੀ ਕਿਵੇਂ ਕਰਦੇ ਹਾਂ ਕਿ ਦੁਨੀਆ ਦੇ ਵਿੱਚੋਂ ਆਪਣਾ ਖਿਆਲ ਕੱਢ ਕੇ ਅੰਦਰ ਮਿਹਨਤ ਮੈਡੀਟੇਸ਼ਨ ਦੇ ਲਈ ਲਾਈਏ। ਸਾਡੇ ਕੋਲ ਫੁਰਸਤ ਹੀ ਨਹੀਂ, ਅਸੀਂ ਕਹਿੰਦੇ ਸਾਨੂੰ ਟਾਈਮ ਹੀ ਨਹੀਂ ਮਿਲਦਾ ਮੈਡੀਟੇਸ਼ਨ, ਫਾਰਮੈਲਿਟੀਆਂ ਕਰੀ ਜਾਂਦੇ ਹਾਂ ਪੂਰੀਆਂ। ਫਾਰਮੈਲਿਟੀਆਂ ਸ਼ਰਧਾ ਦੇ ਨਾਲ ਕਰਦੇ ਹਾਂ, ਉਹਦਾ ਕੋਈ ਨੁਕਸਾਨ ਨਹੀਂ, ਉਹਦਾ ਫਾਇਦਾ ਹੈ, ਬਿਲਕੁਲ ਇਹ ਗੱਲ ਮੈਂ ਮੰਨਦਾ। ਪਰ ਜੇ ਪੂਰਨ ਫਾਇਦਾ ਲੈਣਾ ਉਹ ਤਾਂ ਹੀ ਆਊਗਾ ਜਦੋਂ ਤੁਸੀਂ ਉਸ ਨੂੰ ਅੰਦਰੋਂ ਪ੍ਰਗਟ ਕਰੋਗੇ। ਅੰਦਰੋਂ ਪ੍ਰਗਟ ਤਾਂ ਹੀ ਕਰਾਂਗੇ ਜਦੋਂ ਅਸੀਂ ਦੁਨੀਆ ਦੇ ਨਾਲੋਂ ਡਿਟੈਚ ਹੋਵਾਂਗੇ। ਤੁਸੀਂ ਦੇਖ ਲਓ, ਜਿਹੜਾ ਮੰਗਦਾ ਹੁੰਦਾ ਨਾ ਬੈਗਰ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੈਸੇ ਮੰਗਦਾ। ਉਹ ਹੋ ਸਕਦਾ 10, 20, 50, 100, 200 ਡਾਲਰ ਇਕੱਠਾ ਕਰ ਲੇ, ਤੇ ਜੇ ਸ਼ਾਮ ਨੂੰ ਉਹਦੇ ਕੋਲ ਖੋਹਾਂਗੇ ਵੀ ਮੰਗਾਂਗੇ, ਉਹ ਕਦੇ ਨਹੀਂ ਦਿੰਦਾ। ਤੁਸੀਂ ਖੋ ਕੇ ਕਰਕੇ ਦੇਖ ਲਓ ਟਰਾਈ, ਦੇ ਇੰਟਰਸੈਕਸ਼ਨਾਂ ਦੇ ਬਥੇਰੇ ਖੜੇ ਹੁੰਦੇ ਨੇ, ਜਾਂ ਮਰ ਜਾਣਗੇ ਜਾਂ ਮਾਰ ਦੇਣਗੇ। ਜੇ ਉਹਨੂੰ ਇੱਕ ਚੈੱਕ ਦੇ ਦੋਗੇ $1000 ਦਾ, ਜਾਂ ਸੋਨੇ ਦੀ ਅੰਗੂਠੀ ਦੇ ਦੋਗੇ ਹੀਰੇ ਨੂੰ, ਵੀ ਆਹ ਲੈ ਤੂੰ ਆ ਮੈਨੂੰ ਪੈਸੇ ਦੇ ਦੋ, ਨੇ ਫਟਾਫਟ ਦੇ ਦੇਣੇ। ਕਿਉਂ? ਸੋਚਿਆ? ਉਹ ਇਸ ਕਰਕੇ ਕਿਉਂਕਿ ਉਹਨੂੰ ਪਤਾ ਵੀ ਜਿਹੜੀ ਮੈਨੂੰ ਹੀਰਿਆਂ ਦੀ ਅੰਗੂਠੀ ਦੇ ਰਿਹਾ, ਗੋਲਡ ਦੀ ਅੰਗੂਠੀ ਦੇ ਰਿਹਾ, ਜਾਂ 1000 ਦੇ ਰਿਹਾ, ਚੇਂਜ ਮੇਰੀ ਲੈ, ਚੇਂਜ ਤਾਂ ਮੇਰੀ 50, 100, 200 ਦੀ ਹੋਊਗੀ, ਮੈਨੂੰ 1000 ਮਿਲਦਾ, ਉਹ ਖੁਸ਼ੀ ਖੁਸ਼ੀ ਦੇ ਦਿੰਦਾ ਕਿਉਂਕਿ ਉਹਨੂੰ ਵਧੀਆ ਚੀਜ਼ ਮਿਲ ਗਈ। ਇਸ ਕਰਕੇ ਉਹ ਮਾੜੀ ਚੀਜ਼ ਨੂੰ ਛੱਡ ਦਿੰਦਾ। ਇਸੇ ਤਰ੍ਹਾਂ ਜਦੋਂ ਦੁਨੀਆ ਦੀਆਂ ਜਿਹੜੀਆਂ ਅਸੀਂ ਲੱਜਤਾਂ ਸਿਨੇਮਿਆਂ 'ਚ ਜਾ ਕੇ, ਸੈਕਸ 'ਚ ਜਾ ਕੇ, ਸ਼ਰਾਬਾਂ 'ਚ ਜਾ ਕੇ, ਕਬਾਬਾਂ 'ਚ ਜਾ ਕੇ, ਪਾਵਰ 'ਚ ਜਾ ਕੇ, ਪੈਸੇ 'ਚ ਜਾ ਕੇ ਇਕੱਠੀਆਂ ਕਰਦੇ ਹਾਂ, ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ ਫਿਰ ਜਿਹੜਾ ਸਾਨੂੰ ਉਹ ਲੁਤਫ ਆਉਂਦਾ, ਉਹ ਨਜ਼ਾਰਾ ਆਉਂਦਾ, ਉਹ ਖੁਸ਼ੀ ਹੁੰਦੀ ਹੈ, ਉਹਦੇ ਨਾਲ ਆਟੋਮੈਟਿਕਲੀ ਫਿਰ ਤੁਹਾਡਾ ਜੀ ਕਰਦਾ ਜਦੋਂ ਵੀ ਆ ਛੱਡ ਪਰਾਂ, ਚੁਗਲੀ ਕਰਨ ਤੋਂ ਕੀ ਲੈਣਾ, ਉੱਥੇ ਜਾ ਕੇ ਪਾਰਟੀਆਂ ਬਾਹਲੀਆਂ ਅਟੈਂਡ ਕਰਨ ਦਾ ਕੀ ਫਾਇਦਾ, ਉਹਦੇ ਨਾਲ ਬਾਜ਼ਾਰਾਂ 'ਚ ਜਾ ਕੇ ਪੈਂਟਾਂ ਖਰੀਦਣ ਦਾ ਕੀ ਫਾਇਦਾ, ਬਾਹਲੇ ਟੂਰ ਲਾਉਣ ਦਾ ਕੀ ਫਾਇਦਾ, ਬਾਹਲੀ ਨਿੰਦਿਆ ਚੁਗਲੀ ਕਰਨ ਦਾ ਕੀ ਫਾਇਦਾ, ਬਾਹਲੇ ਆਰਗੂਮੈਂਟ ਕਰਨ ਦਾ ਕੀ ਫਾਇਦਾ। ਫਿਰ ਉਹਦਾ ਜਿਹੜਾ ਇੰਟਰਸਟ ਹੈ, ਲੋਕ ਉਹਨੂੰ ਜੋ ਮਰਜ਼ੀ ਕਹਿੰਦੇ ਰਹਿਣ, ਪਰ ਉਹਨੂੰ ਅੰਦਰ ਆਪਣਾ ਆਨੰਦ ਆਉਣ ਲੱਗ ਜਾਂਦਾ, ਇਕੱਲਾ ਹਨੇਰੇ ਕਮਰੇ 'ਚ ਬਹਿੰਦਾ, ਉਹਦਾ ਉਹੀ ਸਭ ਤੋਂ ਵਧੀਆ ਚੀਜ਼ ਹੁੰਦੀ ਹੈ। ਸੋ ਕਹਿਣ ਦਾ ਮੇਰਾ ਮਤਲਬ ਜਦੋਂ ਬੰਦਾ ਇਕੱਲੇ ਅੰਦਰੋਂ ਖੁਸ਼ੀ ਲੱਭਦਾ ਨਾ, ਉਹਨੂੰ ਇਕੱਲੇ ਨੂੰ ਅੰਦਰੋਂ ਹੀ ਮਿਲਣੀ ਹੈ, ਉਹਦੇ ਲਈ ਅੰਦਰਲੀ ਮਿਹਨਤ ਕਰਨੀ ਪੈਣੀ ਹੈ। ਸੋ ਜਦੋਂ ਬੰਦੇ ਨੂੰ ਖੁਸ਼ੀ ਮਿਲ ਗਈ ਫਿਰ ਉਹ ਬਾਗੋ ਬਾਗ ਹੋ ਜਾਂਦਾ, ਉਹਨੂੰ ਕਿਸੇ ਚੀਜ਼ ਦੀ ਹੋਰ ਲੋੜ ਹੀ ਨਹੀਂ, ਉਹਨੂੰ ਤਾਂ ਮੌਤ ਦਾ ਵੀ ਡਰ ਨਹੀਂ ਹੁੰਦਾ, ਉਹਨੂੰ ਤਾਂ ਮੌਤ ਦਾ ਵੀ ਪਤਾ ਹੁੰਦਾ। ਮੈਨੂੰ ਸੌਰੀ ਟੂ ਸੇ, ਜਿਹੜੇ ਬੰਦੇ ਅੰਦਰ ਮਿਹਨਤ ਕਰਦੇ ਨੇ ਉਹਨਾਂ ਨੂੰ ਦੂਜੇ ਦੇ ਘਰ ਤੱਕ ਦਾ ਵੀ ਪਤਾ ਹੁੰਦਾ ਵੀ ਉਹ ਤੁਹਾਡੇ ਬਾਰੇ ਕੀ ਸੋਚ ਰਿਹਾ। ਹਾਲਾ ਇਹ ਠੀਕ ਹੈ, ਉਹਨੂੰ ਹੁਕਮ ਨਹੀਂ ਹੁੰਦਾ ਵੀ ਨਹੀਂ ਦੱਸਣਾ, ਪਰ ਉਹਨੂੰ ਪਤਾ ਹੁੰਦਾ ਵੀ ਇਹ ਮੇਰੇ ਬਾਰੇ ਕੀ ਸੋਚ ਰਿਹਾ, ਮੇਰੇ ਬਾਰੇ ਕੀ ਸਕੀਮਾਂ ਬਣਾ ਰਿਹਾ, ਕੀ ਪਲੈਨਿੰਗ ਬਣਾ ਰਿਹਾ, ਕਿਹਦੇ ਨਾਲ ਕੀ ਨਿੰਦਾ ਚੁਗਲੀ ਕਰ ਰਿਹਾ। ਪਰ ਉਹ ਮੌਲੇ ਦੇ ਪਰਮਾਤਮਾ ਦੀ ਰਜ਼ਾ ਖੁਸ਼ ਰਹਿਣਾ, ਜੋ ਮਰਜ਼ੀ ਕਰੀ ਚਲੋ, ਮੈਂ ਇਹਨਾਂ ਚੀਜ਼ਾਂ 'ਚ ਪੈਂਦਾ ਨਹੀਂ, ਮੈਂ ਤਾਂ ਆਪਣੇ ਰਸਤਾ, ਮੇਰਾ ਅਲੱਗ ਹੀ ਰਸਤਾ ਹੈ, ਮੈਂ ਉਸ ਰਸਤੇ ਨੂੰ ਅਡਾਪਟ ਕਰਨ ਦੀ ਕੋਸ਼ਿਸ਼ ਕਰਦਾ, ਉਸ ਰਸਤੇ 'ਤੇ ਚੱਲਣ ਦੀ ਕੋਸ਼ਿਸ਼ ਕਰਦਾ। ਜਦੋਂ ਤੁਸੀਂ ਉਸ ਰਸਤੇ 'ਤੇ ਚੱਲਣ ਦੀ ਕੋਸ਼ਿਸ਼ ਕਰੋਗੇ, ਘਰ ਦੇ ਵਿੱਚ ਖੁਸ਼ੀਆਂ ਆਉਂਦੀਆਂ, ਬੱਚੇ ਤੁਹਾਡੇ ਹੱਸਦੇ ਖੇਡਦੇ, ਉੱਥੇ ਨੂੰਹ ਦਾ ਤੇ ਸੱਸ ਦਾ ਤੇ ਸਾਲੀ ਦਾ ਕੋਈ ਰਿਸ਼ਤਾ ਨਹੀਂ ਹੁੰਦਾ। ਮੈਨੂੰ ਇੱਧਰੋਂ ਇਸ਼ਾਰਾ ਹੋ ਗਿਆ ਕਿ ਮਿੰਟ ਇੱਕ ਰਹਿ ਗਿਆ, ਚਲੋ ਟਾਈਮ ਤਾਂ ਸਭ ਠੀਕ ਹੈ, ਉਹਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਹੁਣ ਟੌਪਿਕ ਨੂੰ ਆਪਾਂ ਇੱਥੇ ਹੀ ਖਤਮ ਕਰ ਲੈਂਦੇ ਹਾਂ। ਸੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਆਪਾਂ 12 ਮਾਰਚ ਨੂੰ ਹੁਣ ਪ੍ਰੋਗਰਾਮ ਕਰਾਂਗੇ, ਪਰ ਜੇ ਮੈਨੂੰ ਵਿੱਚ ਦੀ ਟਾਈਮ ਮਿਲਿਆ ਕਰੇਗਾ, ਜਿਹੜੀ ਵੀ ਥਾਂ 'ਤੇ ਹੋਵਾਂਗੇ, ਰਾਤ ਨੂੰ ਕੋਈ ਕਿਤੇ ਡਿਫਰੈਂਟ ਟਾਈਮ ਹੋਣਗੇ, ਤੇ ਉਹ ਫਿਰ 10-15 ਮਿੰਟ ਜੇ ਜਾਗ ਖੁੱਲ੍ਹ ਗਈ ਤੇ ਤੁਹਾਡੇ ਨਾਲ ਰੇਡੀਓ 'ਤੇ ਵੀ ਗੱਲ ਕਰਾਂਗੇ, ਨਹੀਂ ਤਾਂ ਨੈਕਸਟ ਵੀਕ ਤੋਂ ਲੈ ਕੇ ਅੱਗੇ 12 ਮਾਰਚ ਤੋਂ ਪਹਿਲਾਂ ਜਿਹੜੇ ਪ੍ਰੋਗਰਾਮ ਨੇ ਉਹ ਆਰਫਾ ਜੀ ਕਰਨਗੇ ਜਾਂ ਸਾਡੇ ਸਰਬਤ ਭੈਣ ਜੀ ਕਰਨਗੇ। ਸੋ ਮੇਰੇ ਤੋਂ ਕੋਈ ਵੱਧ ਘੱਟ ਬੋਲਿਆ ਗਿਆ, ਉਹਦੇ ਲਈ ਮਾਫੀ ਚਾਹੁੰਦਾ। ਬੰਦਾ ਇਨਸਾਨ ਹੈ, ਜੋ ਲਾਈਵ ਕਰਦੇ ਕਈ ਵਾਰੀ ਸਲਿਪ ਆਫ ਟੰਗ ਹੋ ਜਾਂਦਾ, ਕੁਝ ਕਹਿੰਦਾ, ਕਿਸੇ ਨੂੰ ਪਿੰਨ ਪੁਆਇੰਟ ਨਹੀਂ ਕਰਨਾ। ਹਜ਼ਾਰਾਂ ਤਾਂ ਸਾਡੇ 'ਚ ਆਪਣੇ ਯੋਗ ਨੇ, ਮੈਂ ਕਹਿੰਦਾ ਛੱਜ, ਅਸੀਂ ਦੂਜਿਆਂ ਨੂੰ ਕੀ ਦੋਸ਼ ਦੇਵਾਂਗੇ, ਸਾਡੇ 'ਚ ਤਾਂ ਆਪ ਬੜੇ ਛੇਕ ਨੇ। ਸੋ ਆਪਣੇ ਆਪ 'ਚ ਪਰਮਾਤਮਾ ਅੱਗੇ ਸੱਚੇ ਪਾਤਸ਼ਾਹ ਅੱਗੇ ਕਹਿੰਦੇ ਵੀ ਸਾਨੂੰ ਗਲਤੀਆਂ ਬਖਸ਼ ਦੇ ਤਾਂ ਕਿ ਅਸੀਂ ਇਸ ਜ਼ਿੰਦਗੀ ਦੇ ਵਿੱਚ ਆਏ ਹਾਂ, ਜੀਵਨ ਦੇ ਵਿੱਚ, ਤੇ ਇਹਦਾ ਕੋਈ ਫਾਇਦਾ ਲੈ ਸਕੀਏ। ਥੈਂਕ ਯੂ ਵੈਰੀ ਮਚ।